सॉरी टू से, मैनू लगता सी मैं अपनी जिंदगी का इन्ना समा इंडस्ट्री में दिता कि तीन तीन बजे तुर के चल के मलोट वर्गे शहर तो टुटिया बसों चो टाइम पर पहुँचना। मैं कदे किसी जी हाँ करती पैसे मिलने हैं नहीं मिलने हैं ये बाद दल है, पर जे मैं किसी यस करती तो अमीत अमीत उठे होगी। मेरे बारे ये कहा जाता सी कि अगर उन्हें हाँ करती है ना वो नेरी आवे तूफान आवे उठे होएगी पहुँचेगी। तो मैं पहुँचती सी फीमेल आर्टिस्टा उन्नी पेमेंट नहीं दी जाती जिनी मेल आर्टिस्टा दी जाती है। असी तो है निर्मल ऋषि मैम का कि रुतबा है। हाँ जी है ना, सब उन्होंने भी इदा होंगे तो बहुत माड़ी गल ना। असं सोशल मीडिया से तुम्हें वेख पाने ना, असं तो प्रीमियर्स के उत्ते देखते हैं ना, असं तो प्रेस कॉन्फ्रेंसिस के उत्ते देखते हैं। मेरे बच्चे हुए हैं जोड़े कि 29 साल बाद हुए हैं, उस दौरान नैचुरली सी कि मैं एक डेढ़ साल अपने बच्चों देना पे जो मेरा फर्ज भी सी। मैनू बड़ा माण से कि मैं इंडस्ट्री तो कद भुल नहीं सकती। फिर जिन्ना कि तुम भी जानते हो कि जिन्ना कि भी मैं काम किया वो मेरा काम बोलता है। हाँ जी, मैं कोई भीड़ च खड़न वाली एक्ट्रेस नहीं हैगी। जी जी बिल्कुल, मैं फील होया कि मैं सोचती सी कि इंडस्ट्री मेरी है मैंने किमें भुल सकती है, पर नहीं। फिर मैं लोगों को फोन करने पे कि मैं तुम बुलाओ मैं भी फिल्म का हिस्सा, तो मैं ये कह के साथ दिता जाता सी कि कोई ना मैम थोड़े लाइक जो काम होया तो याद करा, पर वो याद कदे आती नहीं सी। आम भी इदा रहने हो या घरे बिल्कुल अपनी मस्ती च? नहीं, घरे मस्ती च ही होनी है। जी जिंदगी च कदे घरे तैयार नहीं होई, वाया गया सिर वाया गया, नहीं तो जूड़ा इदा ही लपेट लई दा नहा के। हाँ जी, जो कितने बाहर जाना होंदा उदों ही लब्भी दी वी लिपस्टिक जिहड़ी आ ओह कित्थे। राइट, ते कदी इदा होया कि तुसीं मतलब सिंपल जे हो बिल्कुल है ना, ते सामने वाला एक्सपैक्ट कर रहा जी तुसीं एक स्टार हो तुसीं कलाकार हो, ते कोई गली चो लंघदा वड़दा पुछे कि तुसीं ओह हैगे हो कि नहीं, कन्फर्म कर दे। जी जी जी, मैं जदों मलोट रहिंदी सी दूरदर्शन से बहुत पॉपुलर हो गई सी, मैं दूरदर्शन से बहुत काम किया। हाँ जी है ना, तो लोग देख आते जिमें किसी के कोई रिश्तेदार है मोगे तो आए, तो एक बार वो इदा मैं इदा ही शुरू तो सिंपल ही रही हूँ, घर कदम तैयार ही नहीं हुई कोई घर वाले कपड़े है ना, तो मैं वेहड़े च बैठ के कपड़े धो रही थी हाथ नाल, तो मैंने चंगा लगता सी मशीन च नहीं धोती। जी वो आए देख तो वो दिखा रहे हैं भी ये आ मैडम, कहते लै ये किमें हो सकती तो कपड़े धोई जाते हाथों नाल। लगे भी जेडे स्टार होंगे नौकर होंगे ने सब्जी वाले लड़ते भी नहीं 5 रुपए घट लगा। अच्छा सो नहीं, मेरी लाइफ ऐदा रही है मैं आपे ही काम कर दी हूँ, सारे सब्जी लैंड भी आप जानी हाँ जितों तक हो सके भी आप ही जाइए। जी इस लाइफ नाल बिल्कुल वक्री लाइफ है, घर की सारी रिस्पोंसिबिलिटीज। किस तरह का वर्ताव होंगे जो तुम घरों बहर आते हो या तो इस फिल्म का जो भी उन्होंने पोस्टर देखा होगा या टीजर देखा होगा? जी उन्होंने पहली गल तो जो भी मैं देखते हैं मैं हमेशा ही तुम देखा भी फिल्मों में बड़ी साऊ जी बड़ी दुखी जी माँ है ना जी, बहुत लविंग माँ होता है, उन्होंने लगता है मम्मा रोंदे ही रहते हैं। हाँ तो नहीं, वो बहुत इंजॉय करते हैं मैं कितने भी मेरा काम देखते हैं तो खुश होंगे मम्मा तुम आ गए है ना, तो मैं हूँ इतने भी आई हाँ तो कहते मम्मा जाओ तुम असं पापा तंग नहीं करा मैं सपोर्ट करते हैं। जो मैं अपने लॉस च चली गई मेरे हसबेंड ने मैं आफ्टर मैरिज एम ए थिएटर करन दिता, मेरा ये सफर मैरिज तो बाद शुरू होया इंडस्ट्री का। मैं सवेरे 3 बजे मलोट तो निकलती सी, रात को 2-2 बजे रेडियो स्टेशन तो रिकॉर्डिंग करके या दूरदर्शन तो रिकॉर्डिंग करके आती सी। कई बार रस्ते च BRTC दी बस ने खराब हो जाना उत्थे ही खड़ी कर देंदे सी भाई बस अगे नहीं जाने, कदे सानू बस ना मिलनी सी किसे ट्रक नू हाथ देना है ना, जिहड़े जेंट्स नू मैं कन्विंस करना वीर जी तुसीं मेरे तो भी अगे जाना है तुसीं भी घर पहुँचोगे मैं भी घर पहुँचूंगी आपां ट्रक ते चढ़ के चलदे हां। ट्रक ते असीं ट्रक वाले दे नाल बैठ बैठ के आए हाँ है ना, पर मैं लाइफ च कितें तिड़की नहीं, मैं अद्धी अद्धी रात को 2-2 बजे भी आई हूँ घर कल्ली तुर के घर तक भी गई हूँ, कोई रिक्शा नहीं सी हुंदा जी। मतलब मैं अपने आप को हमेशा ये रखा कि इस बंदे ने मैनू बड़े यकीन नाल भेजिया बाहर, तो मैं कदे दा यकीन तोड़ा ना। वैसे वाकई परमात्मा ने औरत दे रूप दे विच कितनी सोहनी क्रिएशन बनाई हुई है, घर दे विच होवे ते घर सवर जांदा है और जेकर बाहर होवे ते बाहर भी उसकी जिहड़ी प्रेजेंस है हमेशा चीज़ों नू सोहणे बनाउंदी आ है ना। और जेकर असी सिनेमा की गल करिए जिसकी गल अक्सर असी करते हैं जिसकी बात अक्सर असी करते हैं, सो सिनेमा दे विच
कुछ एहो जे हीरे ने जिन्हां दी चमक जिहड़ी है वह हमेशा ही उन्नी ही खूबसूरत रहिंदी है, जिन्नी वारी उन्हां नूं वेख्या जावे उन्नी वारी ही उन्हां ते दिल जिहड़ा है आउंदा, और उन्होंने अपनी थां भी इहो जिही बनाई है अपने काम दे नाल। सो इहो जिहा एक लंबा तजर्बा ते खूबसूरत सफ़र है उन्हां दा जो अज साडे नाल ने, लेकिन उस खूबसूरत दे सफ़र दे पिछे उन्हां दी मेहनत किन्नी है, उन्हां दे कॉम्प्रोमाइज़ किन्ने ने, उन्हां दा की कुछ अप एंड डाउन है, ये बारे तो गल करांगे। लेकिन इस दे नाल नाल असी गल करांगे उस फिल्म दी जिस दे विच ओ फिर तो एक बार अपने किरदार दे नाल एक नवी खुशबू लैके आउणगे। सो मैं स्वागत करना चाहवांगी वन एंड ओनली बहुत ही खास बहुत ही प्यारे कलाकार अनीता मैडम। सत श्री अकाल मैम, बहुत स्वागत है। थैंक यू पुत्र, पहले तो तुम सोहने लग रहे हो। थैंक यू, शुक्रिया। मैं ना जो मतलब छोटे होंदे तो मैं फिल्मों का बड़ा चा है जी, तो मैं जो थानू वेखती होंगी सी तो असं देखते हैं कि एक साडे पिंड दीआं औरतां उही बहुत सादगी नाल जिंदगी जिउंदियां ने, है ना। मैं ये सोचती सी भी हाए ये कभी तैयार नहीं होंगे होंगे, ये कदे भी नहीं इदा मतलब लिपस्टिक लाते होंगे डार्क मेकअप एंड, है ना। तो जो मैं तुम्हें फर्स्ट टाइम देखा मैं क्या यार हाए ये तो बिल्कुल अलग ने, तो बहुत सोहने ने। मैं घर जाके मैं क्या मम्मी तो बहुत ज्यादा सोहने ने, मम्मी कहते हाँ पुत तो करैक्टर होंगे बाहर तो सारे ही संवर के रेंगे। सो मैं तुम्हें देख के बहुत वधिया लग्या। तो ये जो इन ऑफ ऑन ऑफ वाला सिस्टम होंगे ये तुहाड़ी जिंदगी नाल कितना क मैच करता है? आम भी इदा रहने हो या घर बिल्कुल अपनी मस्ती च? नहीं घरे मस्ती च ही होनी जी, जिंदगी च कदे घरे तैयार नहीं होई, वाया गया सिर वाया गया, नहीं तो जूड़ा इदा ही लपेट लईदा नहा के। हाँ जी, जदों कितें बाहर जाना होंदा उदों ही लभी दी है वी लिपस्टिक जिहड़ी है ओह कित्थे है। राइट, ते कदी इदा होया कि तुसीं मतलब सिंपल जे हो बिल्कुल, है ना, ते सामने वाला एक्सपैक्ट कर रहा है वी तुसीं एक स्टार हो तुसीं कलाकार हो, ते कोई गली चों लंघदा वड़दा पुछिया वी तुसीं ओह हैगे हो कि नहीं, कन्फर्म कर दे। जी जी जी, मैं जदों मलोट रहिंदी सी दूरदर्शन ते बहुत पॉपुलर हो गई सी, मैं दूरदर्शन ते बहुत काम कीता। हाँ जी, है ना, ते लोकी देखण आउंदे सी जिवें किसे दे कोई रिश्तेदार है मोगे तो आए, ते एक वारी ओह इदां मैं इदां ही शुरू तो सिंपल ही रही हां, घर कदे तैयार ही नहीं होई कोई घर वाले कपड़े, है ना, ते मैं वेहड़े च बैठ के कपड़े धो रही सी हाथ नाल, ते मैनूं चंगा लगदा सी, मैं मशीन च नहीं सी धोंदी जी। ओह आए देखण ते ओह दिखा रहे हैं वी इह आ मैडम, कहिंदे लै ਇਹ ਕਿਵੇਂ ਹੋ ਸਕਦੇ ਤਾਂ ਕੱਪੜੇ ਧੋਈ ਜਾਂਦੇ ਹੱਥਾਂ ਨਾਲ, ਉਹਨਾਂ ਨੂੰ ਲੱਗਿਆ ਵੀ ਜਿਹੜੇ ਸਟਾਰ ਹੁੰਦੇ ਆ ਉਹ ਹੱਥੀਂ ਕੰਮ ਨਹੀਂ ਕਰਦੇ, ਉਹਨਾਂ ਨੂੰ ਨੌਕਰ ਹੁੰਦੇ ਨੇ, ਉਹਨਾਂ ਉਹ ਲੈ ਕੇ ਉਹਨੂੰ ਖਿੱਚ ਖਿੱਚ ਕੇ ਨਹੀਂ ਉਹੀ ਇਹਨਾਂ ਦੀ ਸ਼ਕਲ ਵੇਖੋ ਮੇਰੇ ਮੈਂ ਕਿਹਾ ਕੀ ਹੋਇਆ, ਕਹਿੰਦੇ ਉਹ ਕਹਿੰਦੇ ਆ ਵੀ ਤੁਸੀਂ ਤਾਂ ਆਪ ਕੱਪੜੇ ਧੋਈ ਜਾਂਦੇ ਹੋ, ਤੁਸੀਂ ਤਾਂ ਆਪ ਸਬਜ਼ੀ ਖਰੀਦਣ ਚਲੇ ਜਾਂਦੇ ਹੋ, ਤੁਸੀਂ ਸਬਜ਼ੀ ਵਾਲਾ ਲੜਦੇ ਵੀ ਨਹੀਂ 5 ਰੁਪਏ ਘੱਟ ਲਗਾ। ਅੱਛਾ, ਸੋ ਨਹੀਂ ਮੇਰੀ ਲਾਈਫ ਇੱਦਾਂ ਰਹੀ ਹੈ, ਮੈਂ ਆਪੇ ਹੀ ਕੰਮ ਕਰਦੀ ਹਾਂ ਸਾਰੇ, ਸਬਜ਼ੀ ਲੈਣ ਵੀ ਆਪ ਜਾਂਦੀ ਹਾਂ ਜਿੱਥੋਂ ਤੱਕ ਹੋ ਸਕੇ ਵੀ ਆਪ ਹੀ ਜਾਈਦਾ ਜੀ। ਇਸ ਲਾਈਫ ਨਾਲੋਂ ਬਿਲਕੁਲ ਵੱਖਰੀ ਲਾਈਫ ਹੈ, ਘਰ ਦੀ ਸਾਰੀਆਂ ਰਿਸਪੋਂਸੀਬਿਲਟੀਜ਼ ਆਪਣੇ ਸਿਰ ਤੇ ਨੇ। ਰਾਈਟ, ਤੇ ਜਿੱਦਾਂ ਤੁਸੀਂ ਕਿਹਾ ਨਾ ਵੀ ਬਾਰਗੇਨਿੰਗ, ਮੈਨੂੰ ਲੱਗਦਾ ਗੱਲ 5 ਜਾਂ 10 ਰੁਪਏ ਦੀ ਨਹੀਂ ਹੁੰਦੀ, ਗੱਲ ਇੰਨੀ ਬਹੁਤ ਸੈਟੀਸਫੈਕਸ਼ਨ ਦਿੰਦੀ ਹੈ ਕਿ 2-3 ਰੁਪਏ ਉਹਨੇ ਸਾਡੇ ਰਿਗਾਰਡ ਲਈ ਘਟਾ ਦਿੱਤੇ ਆ। ਤੇ ਇਹ ਤੁਹਾਡੇ ਨਾਲ ਕਦੀ ਹੋਇਆ ਨਹੀਂ? ਤੁਹਾਨੂੰ ਸਾਹਮਣੇ ਵਾਲਾ ਕਹਿੰਦੇ ਵੀ ਤੁਸੀਂ ਇੰਨੇ ਵੱਡੇ ਕਲਾਕਾਰ ਹੋ, ਤੁਸੀਂ ਕੀ 5 ਰੁਪਏ ਵਿੱਚ ਚਿੜਚਿੜ, ਹੈ ਨਾ? ਬਿਲਕੁਲ, ਮਤਲਬ ਜੇ ਉਹ ਕਹਿ ਦਿੰਦੇ ਵੀ ਖੁੱਲੇ ਨਹੀਂ ਆ, ਮੈਂ ਕਹੂੰਗੀ ਨਹੀਂ ਮੇਰੇ ਦੇ, ਮੈਂ ਦੰਨੀਆਂ ਖੁੱਲੇ, ਮੈਂ ਨਾ ਇੱਕ ਵਾਰੀ ਮੈਂ ਰੱਖੇ ਹੋਏ ਨੇ, ਇੱਕ ਵਾਰੀ ਆਸ਼ਾ ਭਾਂਸਲੇ ਜੀ ਦੀ ਇੰਟਰਵਿਊ ਦੇਖ ਰਹੀ ਸੀ, ਉਹ ਕਹਿੰਦੇ ਸੀ ਮੈਂ ਆਪਣੀ ਸਬਜ਼ੀ ਲੈਣ ਆਪ ਜਾਂਦੀ ਹਾਂ ਜੀ, ਤੇ ਮੈਂ ਭਾਅ ਤੋਲ ਕਰਦੀ ਹਾਂ ਵੀ ਜੇ ਉਹ 10 ਰੁਪਏ ਘੱਟ ਲਗਾ ਰਿਹਾ ਕਿਲੋ ਦੇ ਵਿੱਚ ਤਾਂ ਤੂੰ ਕਿਉਂ ਨਹੀਂ, ਤੇ ਮੈਂ ਤਾਂ ਮੈਨੂੰ ਹੀ ਲੈਣੀ ਹੈ। ਤੇ ਮੈਨੂੰ ਬੜਾ ਚੰਗਾ ਲੱਗਿਆ ਕਿ ਆਪਣੇ ਕੰਮ ਆਪ ਕਰਨੇ ਚਾਹੀਦੇ, ਅਸੀਂ ਬਹੁਤ ਮਿਹਨਤ ਨਾਲ ਪੈਸਾ ਕਮਾਉਂਦੇ ਹਾਂ, ਬਿਲਕੁਲ ਬਿਲਕੁਲ, ਹੈ ਨਾ। ਹਾਂ, ਉਹਨਾਂ ਨੂੰ ਛੱਡ ਕੇ ਕਿਤੇ ਜਿੱਥੇ ਦੇਣਾ ਹੁੰਦਾ, ਜਿੱਥੇ ਸਾਨੂੰ ਲੱਗਦਾ ਹੈ ਕਿ ਐਕਚੁਅਲੀ ਇਹਨੂੰ ਜ਼ਰੂਰਤ ਹੈ, ਉੱਥੇ ਛੱਡ ਵੀ ਦਈਦੀ। ਬਿਲਕੁਲ, ਉਹੀ ਮੈਂ ਗੱਲ ਕਰਨ ਲੱਗੀ ਸੀ, ਮੈਂ ਸ਼ੁਰੂ 'ਚ ਵੀ ਗੱਲ ਕੀਤੀ ਸੀ ਵੀ ਔਰਤ ਜਿੱਥੇ ਹੁੰਦੀ ਹੈ ਸਵਾਰਦੀ ਹੀ, ਵਿਗਾੜਨ ਵਾਲੀ ਵੀ ਕਹਿੰਦੇ ਨੇ, ਪਰ ਮੈਨੂੰ ਤਾਂ ਸਵਾਰਨ ਵਾਲੀਆਂ ਦਾ ਜ਼ਿਆਦਾ ਮਤਲਬ, ਅਤੇ ਮੈਂ ਉਹਨਾਂ ਦੀ ਬਾਤ ਜ਼ਿਆਦਾ ਪਾਉਣਾ ਪਸੰਦ ਕਰਦੀ ਹਾਂ, ਹੈ ਨਾ। ਅਤੇ ਤੁਹਾਡੀ ਗੱਲ ਕਰਨਾ ਚਾਹਾਂਗੀ, ਗੱਲ 5 ਰੁਪਏ ਦੀ ਜਾਂ 10 ਰੁਪਏ ਦੀ ਨਹੀਂ ਹੁੰਦੀ, ਤੁਸੀਂ ਕਿਹਾ ਮਿਹਨਤ ਨਾਲ ਅਸੀਂ ਕਮਾਉਂਦੇ ਹਾਂ, ਕੀ ਇੰਨੇ ਸੋਹਣੇ ਤਜਰਬੇ ਤੋਂ ਬਾਅਦ ਭਾਵੇਂ ਦੂਰਦਰਸ਼ਨ ਦੀ ਵਡਿਆਈ ਦੀ ਗੱਲ ਕਰ ਲਈਏ, ਭਾਵੇਂ ਬਾਲੀਵੁੱਡ ਦੀ ਹਿੱਟ ਦੀ ਗੱਲ ਕਰ ਲਈਏ, ਭਾਵੇਂ ਅੱਜ ਪੰਜਾਬੀ ਫਿਲਮਾਂ ਦੀ ਗੱਲ ਕਰ ਲਈਏ, ਕੀ ਉਹ ਇੱਕ ਜਿਹੜਾ ਰੁਤਬੇ ਦੇ ਹਿਸਾਬ ਨਾਲ ਪੇਮੈਂਟ ਸਿਸਟਮ ਜਾਂ ਕੁਛ, ਕੀ ਉਹਦਾ ਸਟਰਗਲ ਹਜੇ ਵੀ ਚੱਲ ਰਿਹਾ ਜਾਂ ਸਟੇਬਲ ਹੈ? ਕਈ ਥਾਵਾਂ ਤੇ ਚੱਲਦਾ, ਕਿਤੇ ਸਟੇਬਲ ਵੀ ਹੈਗਾ, ਮਤਲਬ ਦੋਨੋਂ ਤਰ੍ਹਾਂ ਦਾ ਹੈ, ਕੁਛ ਨਵੇਂ ਹੈ ਜਿੱਥੇ ਸਟੇਬਲ ਹੈ, ਜਿਹਨਾਂ ਨੂੰ ਨਹੀਂ, ਜਿਹਨਾਂ ਦੇ ਵਿੱਚ ਵਿਚੋਲੇ ਨਹੀਂ ਆਏ ਹਜੇ, ਹੈ ਨਾ, ਤਾਂ ਉਹ ਮੂੰਹ ਮੰਗਿਆ ਜੋ ਸਾਨੂੰ ਲੱਗਦਾ ਕਿ ਅੱਜ ਸਾਡਾ ਇਹ ਸਟੇਟਸ ਅਸੀਂ ਇੰਨਾ ਕੁ ਲੈ ਸਕਦੇ ਹਾਂ। ਵੈਸੇ ਤਾਂ ਫੀਮੇਲਸ ਦੀ ਦੇਖੋ ਜਿਹੜੀ ਅਮਾਊਂਟ ਹੈ ਉਹ ਮੇਲਸ ਨਾਲੋਂ ਹਮੇਸ਼ਾ ਘੱਟ, ਪਤਾ ਨਹੀਂ ਕਿਉਂ, ਆਈ ਡੋਂਟ ਨੋ, ਮਤਲਬ ਫੀਮੇਲ ਆਰਟਿਸਟਾਂ ਨੂੰ ਓਨੀ ਪੇਮੈਂਟ ਨਹੀਂ ਦਿੱਤੀ ਜਾਂਦੀ ਜਿੰਨੀ ਮੇਲ ਆਰਟਿਸਟਾਂ ਨੂੰ ਦਿੱਤੀ ਜਾਂਦੀ ਹੈ। ਤੇ ਕਈ ਥਾਵਾਂ ਦੇ ਉੱਤੇ ਹਜੇ ਵੀ ਜੋੜ ਤੋੜ ਜਾਂ ਜਿੱਥੇ ਸਾਡੀ ਗੱਲ ਹੋ ਜਾਵੇ, ਹਾਂ ਹੋ ਜਾਵੇ, ਉਹ ਦੇਣ 'ਚ ਵੀ
ਬਾਅਦ ਚ ਆਨਾ ਕਾਨੀ ਹੁੰਦੀ ਹੈ ਸਾਨੂੰ ਹਜੇ ਵੀ ਸਟਰਗਲ ਕਰਨੀ ਪੈਂਦੀ ਕਿਉਂਕਿ ਮੈਂ ਹੁਣੇ ਹਾਲ ਹੀ ਦੇ ਵਿੱਚ ਤੁਹਾਡੀ ਤੁਹਾਨੂੰ ਮੁਬਾਰਕਾਂ ਪਲੀਜ਼ ਪਲੀਜ਼ ਜਿਹੜਾ ਹੈ ਨਾ ਉਦੋਂ ਐ ਲੱਗਦਾ ਵੀ ਹਾਏ ਮੰਗਤੇ ਬਣ ਗਏ ਉਹ ਨਹੀਂ ਹੋਣਾ ਚਾਹੀਦਾ ਜਦੋਂ ਇੱਕ ਅਸੀਂ ਉਹਨਾਂ ਦੇ ਨਾਲ ਮਿਲ ਕੇ ਇੱਕ ਸੈਟਲ ਕਰ ਲਈ ਕਿ ਚਲੋ ਠੀਕ ਹੈ ਅਸੀਂ ਥੋੜੇ ਥੱਲੇ ਆਏ ਆ ਮਤਲਬ ਸਾਨੂੰ ਇੱਥੇ ਤਾਂ ਆਪਾਂ ਸੈਟਲਮੈਂਟ ਕਰ ਲੈਨੇ ਤੇ ਉਹਨਾਂ ਵੱਲੋਂ ਵੀ ਯੈਸ ਹੋ ਗਈ ਸਾਡੇ ਵੱਲੋਂ ਵੀ ਯੈਸ ਹੋ ਗਈ ਤਾਂ ਉਹ ਉੱਥੇ ਡਨ ਹੋ ਗਈ ਹੈ ਤਾਂ ਉਹ ਦੇ ਦੇਣੀ ਚਾਹੀਦੀ ਹੈ ਬਿਲਕੁਲ ਨਾ ਉਹਦੇ ਲਈ ਵੀ ਤੁਸੀਂ ਅੱਜ ਕੱਲ ਯਾਰ ਲਟਕਾਓ ਜਾਂ ਫੋਨ ਨਾ ਚੱਕੋ ਅੱਛਾ ਨਹੀਂ ਲੱਗਦਾ ਨਾ ਕਿਉਂਕਿ ਮੈਂ ਇਹ ਚੀਜ਼ ਮਹਿਸੂਸ ਕੀਤੀ ਜਦੋਂ ਥੋੜੇ ਤੁਹਾਡੇ ਪਹਿਲੇ ਮੁਬਾਰਕਾਂ ਤੁਹਾਡੀ ਫਿਲਮ ਜਿਹੜੀ ਬੂਹੇ ਬਾਰੀਆਂ ਹੈ ਨਾ ਉਹਨੂੰ ਕਾਫੀ ਤਾਰੀਫ ਦੇ ਰਹੇ ਨੇ ਤੇ ਉਹਦੀਆਂ ਹੀ ਇੰਟਰਵਿਊਜ਼ ਤੇ ਸਾਡੀ ਮੁਲਾਕਾਤ ਹੋਈ ਸੀ ਤੇ ਨਿਰਮਲ ਰਿਸ਼ੀ ਮੈਮ ਦੀ ਗੱਲ ਮੈਂ ਸੁਣ ਰਹੀ ਸੀ ਵੀ ਕਹਿੰਦੇ ਸਾਨੂੰ ਇਸ ਉਮਰ 'ਚ ਆ ਕੇ ਅਸੀਂ ਕੰਮ ਵੀ ਕਰਦੇ ਹਾਂ ਅਸੀਂ ਘਰ ਵੀ ਦੇਖਦੇ ਬਾਹਰ ਵੀ ਦੇਖਦੇ ਹਾਂ ਫਿਰ ਸਾਨੂੰ ਕਹਿੰਦੇ ਕਹਿਣਾ ਨਹੀਂ ਚਾਹੀਦਾ ਪਰ ਕਹਿੰਦੇ ਹਜੇ ਵੀ ਆਪਣੇ ਹੀ ਪੈਸੇ ਸਾਨੂੰ ਬਾਰ-ਬਾਰ ਮੰਗਣੇ ਪੈਂਦੇ ਨੇ ਬਿਲਕੁਲ ਬਿਲਕੁਲ ਮੈਨੂੰ ਲੱਗਦਾ ਇਹ ਚੀਜ਼ ਕਿਤੇ ਨਾ ਕਿਤੇ ਇਹ 'ਚ ਵੀ ਸੁਧਾਰ ਹੋਣਾ ਚਾਹੀਦਾ ਬਿਲਕੁਲ ਸਹੀ ਦੇਖੋ ਅਸੀਂ ਤਾਂ ਹੈ ਨਿਰਮਲ ਰਿਸ਼ੀ ਮੈਮ ਦਾ ਕਿੱਡਾ ਰੁਤਬਾ ਹੈ ਹਾਂਜੀ ਹੈ ਨਾ ਸਭ ਨਾਲ ਉਹਨਾਂ ਨਾਲ ਵੀ ਇਦਾਂ ਹੁੰਦਾ ਤਾਂ ਬਹੁਤ ਮਾੜੀ ਗੱਲ ਹੈ ਜੀ ਦੇਖੋ ਫੀਮੇਲ ਐਕਟਰਸ ਵੀ ਮੇਲਸ ਦੇ ਬਰਾਬਰ ਹੈ ਜੀ ਮੇਲਸ ਐਕਟਰ ਜ਼ਰੂਰੀ ਨੇ ਤਾਂ ਫੀਮੇਲ ਐਕਟਰਾਂ ਵੀ ਉਨੀਆਂ ਜ਼ਰੂਰੀ ਆ ਇੱਕ ਬੈਲੈਂਸ ਨਾਲ ਫਿਲਮ ਬਣਦੀ ਹੈ ਤੇ ਸਾਰਿਆਂ ਦੇ ਮੋਢੇ ਤੇ ਫਿਲਮ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਸਾਰਿਆਂ ਦੇ ਮਿਲ ਕੇ ਕੰਮ ਕਰਨ ਨਾਲ ਹੀ ਅੱਛੀ ਫਿਲਮ ਬਣਦੀ ਹੈ ਤੇ ਚੱਲਦੀ ਹੈ ਜੀ ਤਾਂ ਫਿਰ ਇਹ ਡਿਫਰੈਂਸ ਕਿਉਂ ਬਿਲਕੁਲ ਨਹੀਂ ਹੋਣਾ ਚਾਹੀਦਾ ਪਰ ਮੇਰੀ ਇੱਕ ਸ਼ਿਕਾਇਤ ਵੀ ਕਹਿ ਲਓ ਤੁਸੀਂ ਹੈਗੀ ਹੈ ਤੇ ਇੱਕ ਚੀਜ਼ ਹੈ ਜੋ ਮੈਂ ਆਬਜ਼ਰਵ ਵੀ ਕੀਤੀ ਜਿਹੜੀ ਮੇਰੇ ਦਿਲ 'ਚ ਆ ਵੀ ਤੁਸੀਂ ਇੰਨਾ ਅਹਿਮ ਹਿੱਸਾ ਹੁੰਦੇ ਹੋ ਜਿਹੜੀ ਵੀ ਫਿਲਮ 'ਚ ਆਉਂਦੇ ਹੋ ਇੱਕ ਕੰਪਲੀਮੈਂਟ ਤੁਹਾਡੇ ਲਈ ਪੱਕਾ ਹੀ ਆ ਵੀ ਤੁਹਾਨੂੰ ਕਾਲ ਆ ਕੇ ਕੋਈ ਇਹ ਨਹੀਂ ਕਹਿੰਦਾ ਵੀ ਇੱਕ ਕਿਰਦਾਰ ਆ ਤੁਸੀਂ ਕਰੋਗੇ ਤੁਹਾਨੂੰ ਇਹ ਕਹਿੰਦੇ ਵੀ ਇਹ ਕਿਰਦਾਰ ਅਸੀਂ ਤੁਹਾਡੇ ਲਈ ਲਿਖਿਆ ਤੁਸੀਂ ਜਿਵੇਂ ਵੀ ਕਰਕੇ ਆਓ ਭਾਵੇਂ ਉਹ ਵੈਬ ਸੀਰੀਜ਼ ਨੇ ਅੱਜ ਦੇ ਟਾਈਮ 'ਚ ਭਾਵੇਂ ਫਿਲਮਾਂ ਬਾਲੀਵੁੱਡ ਦੀਆਂ ਭਾਵੇਂ ਇੱਥੇ ਦੀਆਂ ਹੋਣ ਹਨਾ ਤੇ ਜਦੋਂ ਇਹ ਜਿਹੜਾ ਕੰਪਲੀਮੈਂਟ ਹੈ ਤੁਸੀਂ ਕਮਾਈ ਕੀਤੀ ਹੈ ਰਾਈਟ ਬਟ ਅਸੀਂ ਤੁਹਾਨੂੰ ਆਮ ਦੇਖ ਨਹੀਂ ਪਾਉਂਦੇ ਨਾ ਅਸੀਂ ਸੋਸ਼ਲ ਮੀਡੀਆ ਤੇ ਤੁਹਾਨੂੰ ਵੇਖ ਪਾਉਂਦੇ ਆ ਨਾ ਅਸੀਂ ਤੁਹਾਨੂੰ ਪ੍ਰੀਮੀਅਰਸ ਦੇ ਉੱਤੇ ਵੇਖਦੇ ਆ ਨਾ ਅਸੀਂ ਤੁਹਾਨੂੰ ਪ੍ਰੈਸ ਕਾਨਫਰੰਸਸ ਦੇ ਉੱਤੇ ਦੇਖਦੇ ਆ ਬਈ ਇਹ ਦੂਰੀ ਕੀ ਤੁਸੀਂ ਬਣਾਈ ਹੋਈ ਹੈ ਜਾਂ ਇਹ ਦੂਰੀ ਜਿਹੜੀ ਹੈ ਇਹ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਨਹੀਂ ਪਹਿਲਾਂ ਤੋਂ ਤਾਂ ਨਹੀਂ ਸੀ ਮਤਲਬ ਪਹਿਲਾਂ ਇਕੁਐਲਿਟੀ ਵਰਗਾ ਹੀ ਕੰਮ ਸੀ ਜਿੱਥੇ ਸਾਰੇ ਸੀ ਉੱਥੇ ਮੈਂ ਵੀ ਸੀ ਪਰ ਜਿਸ ਦੌਰਾਨ ਮੇਰੇ ਬੱਚੇ ਹੋਏ ਹੈ ਜਿਹੜੇ ਕਿ 29 ਸਾਲ ਬਾਅਦ ਹੋਏ ਹੈ ਉਸ ਦੌਰਾਨ ਨੈਚੁਰਲੀ ਸੀ ਕਿ ਮੈਨੂੰ 1.5 ਸਾਲ ਆਪਣੇ ਬੱਚਿਆਂ ਨੂੰ ਦੇਣਾ ਪਿਆ ਜੋ ਮੇਰਾ ਫਰਜ਼ ਵੀ ਸੀਗਾ ਤੇ ਉਸ ਦੌਰਾਨ ਹੀ ਲੋਕਡਾਊਨ ਦੇ ਵਿੱਚ ਇੰਨਾ ਕੁਛ ਬਦਲ ਗਿਆ ਕਿ ਕੁਛ ਗਰੁੱਪਸ ਬਣ ਗਏ ਹੈ ਨਾ ਤੇ ਮਤਲਬ ਮੈਂ ਦੁਬਾਰਾ ਜਦੋਂ ਚਾਹਿਆ ਇੱਕ ਐਕਟਰ ਦੀ ਭੁੱਖ ਹੁੰਦੀ ਹੈ ਕਿ ਮੈਂ ਵੀ ਜਾਵਾਂ ਹੁਣ ਮੇਰੇ ਬੱਚੇ ਥੋੜ੍ਹੇ ਹੁਣ ਸੰਭਲ ਗਏ ਹੈ ਤੇ ਮੈਂ ਦੁਬਾਰਾ ਕੰਮ ਬੈਕ ਕਰਾਂ ਤਾਂ ਮੈਨੂੰ ਦੁਬਾਰਾ ਤੋਂ ਸਟਰਗਲ ਕਰਨੀ ਪਈ ਸੌਰੀ ਟੂ ਸੇ ਮੈਨੂੰ ਲੱਗਦਾ ਸੀ ਮੈਂ ਆਪਣੀ ਜ਼ਿੰਦਗੀ ਦਾ ਇੰਨਾ ਸਮਾਂ ਇੰਡਸਟਰੀ ਨੂੰ ਦਿੱਤਾ ਕਿ 3-3 ਵਜੇ ਤੁਰ ਕੇ ਚੱਲ ਕੇ ਮਲੋਟ ਵਰਗੇ ਸ਼ਹਿਰ ਤੋਂ ਟੁੱਟੀਆਂ ਬੱਸਾਂ 'ਚ ਟਾਈਮ 'ਤੇ ਪਹੁੰਚਣਾ ਮੈਂ ਕਦੇ ਕਿਸੇ ਨੂੰ ਜਿਹਨੂੰ ਹਾਂ ਕਰਤੀ ਪੈਸੇ ਮਿਲਣੇ ਹੈ ਨਹੀਂ ਮਿਲਣੇ ਹੈ ਇਹ ਬਾਅਦ ਦੀਆਂ ਗੱਲਾਂ ਪਰ ਜੇ ਮੈਂ ਕਿਸੇ ਨੂੰ ਯੈਸ ਕਰਤੀ ਤਾਂ ਆਨੀ ਤਾਂ ਨੀਤ ਉੱਥੇ ਹੋਊਗੀ ਮੇਰੇ ਬਾਰੇ ਇਹ ਕਿਹਾ ਜਾਂਦਾ ਸੀ ਕਿ ਅਗਰ ਉਹਨੇ ਹਾਂ ਕਰਤੀ ਹੈ ਨਾ ਉਹ ਹਨੇਰੀ ਆਵੇ ਤੂਫਾਨ ਆਵੇ ਉਹ ਉੱਥੇ ਹੋਏਗੀ ਪਹੁੰਚੇਗੀ ਤੇ ਮੈਂ ਪਹੁੰਚਦੀ ਸੀ ਤੇ ਮੈਨੂੰ ਬੜਾ ਮਾਣ ਸੀ ਕਿ ਮੈਨੂੰ ਇੰਡਸਟਰੀ ਤਾਂ ਕਦੇ ਭੁੱਲ ਨਹੀਂ ਸਕਦੀ ਫਿਰ ਜਿੰਨਾ ਕੁ ਵੀ ਤੁਸੀਂ ਵੀ ਜਾਣਦੇ ਹੋ ਕਿ ਜਿੰਨਾ ਕੁ ਵੀ ਮੈਂ ਕੰਮ ਕੀਤਾ ਉਹ ਮੇਰਾ ਕੰਮ ਬੋਲਦਾ ਹਾਂਜੀ ਮੈਂ ਕੋਈ ਭੀੜ 'ਚ ਖੜਨ ਵਾਲੀ ਐਕਟਰਸ ਨਹੀਂ ਹੈਗੀ ਜੀ ਜੀ ਬਿਲਕੁਲ ਪਰ ਜਦੋਂ ਮੈਂ ਦੁਬਾਰਾ ਚਾਹਿਆ ਕਿ ਮੈਂ ਜਾਵਾਂ ਤੁਹਾਡੇ ਅੰਦਰ ਇੱਕ ਭੁੱਖ ਹੁੰਦੀ ਆ ਆਰਟਿਸਟ ਨੂੰ ਵੀ ਮੈਂ ਕਿਉਂ ਘਰ ਆ ਮੈਂ ਵੀ ਕੰਮ ਕਰਾਂ ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਥੋੜ੍ਹਾ ਮੁਕਤ ਹੋਈ ਤਾਂ ਮੈਨੂੰ ਦੁਬਾਰਾ ਤੋਂ ਸਟਰਗਲ ਕਰਨੀ ਪਈ ਮੈਨੂੰ ਲੋਕਾਂ ਨੂੰ ਫੋਨ ਕਰਨੇ ਪਏ ਕਿ ਮੈਨੂੰ ਤੁਸੀਂ ਬੁਲਾਓ ਮੈਂ ਵੀ ਫਿਲਮ ਦਾ ਹਿੱਸਾ ਅਤੇ ਮੈਨੂੰ ਇਹ ਕਹਿ ਕੇ ਸਾਰ ਦਿੱਤਾ ਜਾਂਦਾ ਸੀ ਕਿ ਕੋਈ ਨਾ ਮੈਮ ਤੁਹਾਡੇ ਲਾਇਕ ਜਦੋਂ ਕੰਮ ਹੋਇਆ ਤਾਂ ਤੁਹਾਨੂੰ ਯਾਦ ਕਰਾਂਗੇ ਪਰ ਉਹ ਯਾਦ ਕਦੇ ਆਉਂਦੀ ਨਹੀਂ ਸੀ ਜੀ ਜੀ ਸੋ ਮੈਨੂੰ ਦੁਬਾਰੇ ਖੜਾ ਹੋਣਾ ਪਿਆ ਦੁਬਾਰਾ ਤੋਂ ਮੁੱਢ ਤੋਂ ਮਤਲਬ ਜਿਵੇਂ ਪਹਿਲਾ ਕਦਮ ਪੱਟਣ ਵੇਲੇ ਜਿੰਨੀ ਕੁ ਮੈਨੂੰ ਸਟਰਗਲ ਕਰਨੀ ਪਈ ਸੀ ਉੱਦਾਂ ਦੀ ਦੁਬਾਰਾ ਕਰਨੀ ਪਈ ਅਤੇ ਦੁਬਾਰਾ ਮੈਂ ਕੰਮ ਬੈਕ ਕੀਤਾ ਅਤੇ ਦੁਬਾਰਾ ਤੋਂ ਅੱਛੇ ਰੋਲ ਕਰ ਰਹੀ ਹਾਂ ਪਰ ਮੈਨੂੰ ਮਤਲਬ ਮੈਨੂੰ ਫੀਲ ਹੋਇਆ ਕਿ ਮੈਂ ਸੋਚਦੀ ਸੀ ਕਿ ਇੰਡਸਟਰੀ ਮੇਰੀ ਹੈ ਮੈਨੂੰ ਕਿਵੇਂ ਭੁੱਲ ਸਕਦੀ ਹੈ ਪਰ ਨਹੀਂ ਇੱਥੇ ਹੋਰ ਹੀ ਹਵਾ ਵਗ ਗਈ ਬਿਲਕੁਲ ਬਦਲਦੀਆਂ ਹਵਾਵਾਂ ਦੇ ਨਾਲ ਕਹਿੰਦੇ ਸਭ ਕੁਝ ਬਦਲ ਜਾਂਦਾ ਹੈ ਪਰ ਇੱਕ ਚੀਜ਼ ਜੋ ਨਹੀਂ ਬਦਲੀ ਉਹ ਇਹ ਹੈ ਕਿ ਤੁਹਾਡਾ ਜਿਹੜਾ ਕਿਰਦਾਰ ਹੁੰਦਾ ਉਹ ਹਮੇਸ਼ਾ ਵੱਖਰਾ ਜਾਪਦਾ ਜਿਹੜੀ ਇੱਕ ਚੀਜ਼ ਨਹੀਂ ਬਦਲੀ ਉਹ ਇਹ ਨਹੀਂ ਬਦਲੀ ਵੀ ਤੁਸੀਂ ਜਦੋਂ ਹਵਾ ਬਦਲੀ ਤੇ ਤੁਸੀਂ ਕਹਿਣਾ ਸ਼ੁਰੂ ਕਰਤਾ ਹੋਵੇ ਵੀ ਹੁਣ ਜੋ ਵੀ ਆ ਦੇ ਦਿਓ ਇਹ ਵੀ ਨਹੀਂ ਹੋਇਆ ਤੇ ਇੱਕ ਜਿਹੜੀ ਅਹਿਮ ਚੀਜ਼ ਨਹੀਂ ਬਦਲੀ
ਉਹ ਦਰਸ਼ਕਾਂ ਦਾ ਪਿਆਰ ਜੀ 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 ਉਹ ਦਰਸ਼ਕਾਂ ਦੇ ਅੰਦਰ ਭੁੱਖ ਤੁਹਾਨੂੰ ਵੇਖਣ ਦੀ ਹੈਨਾ ਉਹ ਚੀਜ਼ ਕਦੇ ਨਹੀਂ ਬਦਲੀ ਮੈਂ ਮਹਿਸੂਸ ਕੀਤੀ ਜੀ ਜੀ ਸੋ ਜ਼ਿੰਦਗੀ ਜ਼ਿੰਦਾਬਾਦ ਜੀ ਇਹ ਤੁਹਾਡੀ ਜ਼ਿੰਦਗੀ ਤੇ ਇੰਪਲੀਮੈਂਟ ਹੁੰਦਾ ਬਿਲਕੁਲ ਬਿਲਕੁਲ ਜ਼ਿੰਦਗੀ ਜ਼ਿੰਦਾਬਾਦ ਬੱਚਿਆਂ ਤੋਂ ਬਾਅਦ ਸਭ ਤੋਂ ਪਹਿਲੀ ਫਿਲਮ ਮੈਂ ਇਹ ਕੀਤੀ ਹਾਂ ਜੀ ਚਲੋ ਇਸ ਫਿਲਮ ਦਾ ਸਫ਼ਰ ਇਹੋ ਜਿਹਾ ਰਿਹਾ ਕਿ ਇਹਨੂੰ ਟਾਈਮ ਲੱਗ ਗਿਆ ਆਉਣ 'ਚ ਕੁਛ ਕੰਪਲੀਕੇਸ਼ਨਸ ਹੁੰਦੀਆਂ ਲੋਕਡਾਊਨ ਆ ਗਿਆ ਫਿਰ ਕਦੇ ਸਿਨੇਮਾਜ਼ ਨਹੀਂ ਫ੍ਰੀ ਸਾਰੇ ਚਾਹੁੰਦੇ ਕਿ ਅੱਛੇ ਟਾਈਮ ਦੇ ਉੱਤੇ ਰਿਲੀਜ਼ ਕੀਤੀ ਜਾਵੇ ਸਭ ਤੋਂ ਪਹਿਲੀ ਫਿਲਮ ਇਹ ਸੀ ਜਦੋਂ ਪ੍ਰੇਮ ਸਿੱਧੂ ਜੀ ਨੇ ਮੈਨੂੰ ਬੁਲਾਇਆ ਕਿ ਤੁਸੀਂ ਇਹ ਕਰਨਾ ਤੇ ਮੈਨੂੰ ਤਾਂ ਇਹ ਸੀ ਕਿ ਮੈਂ ਡਾਕੂਆਂ ਦਾ ਮੁੰਡਾ ਕੀਤੀ ਹੈ ਚਲੋ ਇਹ ਨਹੀਂ ਕਰਦੀ ਦੋਨੋਂ ਸੇਮ ਨੇ ਉਹ ਕਹਿੰਦੇ ਸੀ ਨਹੀਂ ਉਹ ਤੁਸੀਂ ਕੀਤਾ ਤੁਸੀਂ ਇਹ ਕਿਰਦਾਰ ਵੀ ਤੁਸੀਂ ਕਰਨਾ ਕਿਉਂਕਿ ਉਹ ਬਾ ਕਮਾਲ ਕਿਰਦਾਰ ਤੁਸੀਂ ਨਿਭਾਇਆ ਅਸੀਂ ਨਹੀਂ ਸੋਚ ਸਕਦੇ ਵੀ ਫਿਰ ਇਹ ਕੋਈ ਹੋਰ ਮਾਂ ਹੋਵੇ ਇਹਨਾਂ ਨੇ ਮੇਰਾ ਕਮਬੈਕ ਕਰਵਾਇਆ ਤੇ ਮੈਂ ਬਹੁਤ ਥੈਂਕਫੁਲ ਹਾਂ ਇਹਨਾਂ ਦੀ ਰਿਤਿਕ ਜੀ ਦੀ ਸੋ ਮਤਲਬ ਹੁਣ ਵੀ ਜਦੋਂ ਫਿਰ ਕਾਲ ਆਉਂਦੀ ਹੈ ਹੁਣ ਦੁਬਾਰਾ ਚਲੋ ਸਫ਼ਰ ਸ਼ੁਰੂ ਹੋਇਆ ਬਾਬਾ ਜੀ ਦੀ ਕਿਰਪਾ ਨਾਲ ਹੁਣ ਵੀ ਜਦੋਂ ਕਾਲ ਆਉਂਦੀ ਹੈ ਜਦੋਂ ਕੋਈ ਇਹ ਕਹਿੰਦਾ ਮੈਡਮ ਇਹ ਕਰੈਕਟਰ ਤੁਸੀਂ ਹੀ ਕਰ ਸਕਦੇ ਹੋ ਤਾਂ ਮੈਂ ਜਾਣੀ ਅਦਰਵਾਈਜ਼ ਮੈਂ ਭੀੜ ਦਾ ਹਿੱਸਾ ਨਹੀਂ ਬਣਦੀ ਜਿੱਥੇ ਮੇਰੇ ਲਈ ਕਰਨ ਲਈ ਕੁਛ ਨਹੀਂ ਹੈ ਭਾਵੇਂ ਪੈਸੇ ਹੈਗੇ ਆ ਮੈਂ ਉੱਥੇ ਮਨਾ ਕਰ ਦਿੰਦੀ ਹਾਂ ਕਿ ਨਹੀਂ ਮੈਂ ਖੜਨਾ ਨਹੀਂ ਹੈ ਤੇ ਮੈਂ ਘੱਟੋ ਘੱਟ ਮੇਰੇ ਲਈ ਕੁਛ ਤਾਂ ਹੋਵੇ ਕਰਨ ਨੂੰ ਕਿ ਮੈਂ ਲੱਗੇ ਕਿ ਹਾਂ ਅਨੀਤਾ ਮੀਤ ਆਈ ਹੈ ਤਾਂ ਉਹ ਕੁਛ ਕਰਕੇ ਗਈ ਹੈ ਰਾਈਟ ਬਟ ਮੈਂ ਜਦੋਂ ਤੁਹਾਡੇ ਬਾਰੇ ਸੁਣਿਆ ਤੇ ਮੈਂ ਇਹ ਗੱਲ ਮਤਲਬ ਬਿਲਕੁਲ ਉਹਦੇ ਨਾਲ ਕਹਿ ਸਕਦੀ ਹਾਂ ਬਈ ਜ਼ਿੰਦਗੀ ਜ਼ਿੰਦਾਬਾਦ ਤੁਹਾਡੀ ਫਿਲਮ ਦਾ ਨਾਮ ਹੀ ਨਹੀਂ ਤੁਹਾਡੀ ਜ਼ਿੰਦਗੀ ਦੀ ਫਿਲਮ ਵੀ ਜਿਹੜੀ ਆ ਉਹ ਇਸ ਟਾਈਟਲ ਨਾਲ ਪੂਰੀ ਜਸਟੀਫਾਈ ਹੁੰਦੀ ਹੈ ਬਿਲਕੁਲ ਬਿਲਕੁਲ ਮੈਂ ਹਮੇਸ਼ਾ ਆਪਣੇ ਆਪ ਨੂੰ ਜ਼ਿੰਦਾਬਾਦ ਹੀ ਰੱਖਿਆ ਮੈਂ ਕਦੇ ਮਤਲਬ ਡੋਲੀ ਨਹੀਂ ਆ ਮੈਂ ਦੇਖਦੀ ਹਾਂ ਰੁੱਖ ਦੇਖਦੀ ਰਹੀ ਹਾਂ ਕਿ ਮੈਂ ਕਹਿੰਦੀ ਹਾਂ ਕੋਈ ਗੱਲ ਨਹੀਂ ਜੇ ਉਹ ਨਹੀਂ ਰਹੇ ਤਾਂ ਇਹ ਵੀ ਨਹੀਂ ਰਹਿਣਗੇ ਹਨਾ ਹਵਾ ਦੇ ਰੁੱਖ ਹਮੇਸ਼ਾ ਬਦਲਦੇ ਰਹਿਣੇ ਹੈ ਕਦੇ ਤਾਂ ਤੁਹਾਡੇ ਵੱਲ ਦੀਆਂ ਵੀ ਹਵਾਵਾਂ ਚੱਲਣਗੀਆਂ ਸੋ ਹੁਣ ਮੈਂ ਪੂਰੀਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਕੇ ਪੂਰੀ ਪਰਪੱਕਤਾ ਨਾਲ ਇੰਡਸਟਰੀ 'ਚ ਆਈ ਹਾਂ ਤੇ ਉਮੀਦ ਹੈ ਕਿ ਹਵਾਵਾਂ ਮੇਰੇ ਵੱਲ ਵੀ ਆਉਣਗੀਆਂ ਕੀ ਬਾਤ ਹੈ ਹਵਾ ਤੋਂ ਵੀ ਸੋ ਪਹਿਲੇ ਤੇ ਮੁਬਾਰਕ ਹੈ ਤੁਹਾਨੂੰ ਬੜੀ ਤਪੱਸਿਆ ਔਰ ਬੜੇ ਸਬਰ ਤੋਂ ਬਾਅਦ ਦੋ ਫੁੱਲ ਤੁਹਾਡੀ ਝੋਲੀ ਵਾਹਿਗੁਰੂ ਨੇ ਪਾਏ ਨੇ ਹੈਨਾ ਤੇ ਕਿੱਦਾਂ ਦਾ ਮਾਹੌਲ ਬਦਲਿਆ ਹੁਣ ਜਦੋਂ ਇਹ ਫਿਲਮ ਆਈ ਹੈ ਹੁਣ ਬੱਚੇ ਹੁਣ ਦੇਖਿਆ ਵੀ ਅਸੀਂ ਸਾਰਾ ਕੁਝ ਸਮਝਦੇ ਨੇ ਦੇਖਦੇ ਨੇ ਕਿਸ ਤਰ੍ਹਾਂ ਦਾ ਵਰਤਾਓ ਹੁੰਦਾ ਜਦੋਂ ਤੁਸੀਂ ਘਰੋਂ ਬਾਹਰ ਆਉਂਦੇ ਹੋ ਜਾਂ ਤੁਹਾਡਾ ਇਸ ਫਿਲਮ ਦਾ ਜੋ ਵੀ ਉਹਨਾਂ ਨੇ ਪੋਸਟਰ ਵੇਖਿਆ ਹੋਊਗਾ ਹੈਨਾ ਜਾਂ ਟੀਜ਼ਰ ਵੇਖਿਆ ਹੋਊਗਾ ਜੀ ਉਹਨਾਂ ਨੂੰ ਪਹਿਲੀ ਗੱਲ ਤਾਂ ਜਦੋਂ ਵੀ ਮੈਨੂੰ ਦੇਖਦੇ ਆ ਮੈਨੂੰ ਹਮੇਸ਼ਾ ਹੀ ਤੁਸੀਂ ਦੇਖਿਆ ਵੀ ਫਿਲਮਾਂ 'ਚ ਬੜੀ ਸਾਊ ਜੀ ਬੜੀ ਦੁਖੀ ਜੀ ਮਾਂ ਹਨਾ ਤੇ ਬਹੁਤ ਲਵਿੰਗ ਮਾਂ ਹੁੰਦੇ ਹੁੰਦਾ ਉਹਨਾਂ ਨੂੰ ਲੱਗਦਾ ਮੰਮਾ ਰੋਂਦੇ ਹੀ ਰਹਿੰਦੇ ਆ ਬੱਚੇ ਮਾਸੂਮ ਹੁੰਦੇ ਆ ਨਾ ਤੇ ਨਹੀਂ ਉਹ ਬਹੁਤ ਇੰਜੋਏ ਕਰਦੇ ਆ ਮੈਨੂੰ ਕਿਤੇ ਵੀ ਮੇਰਾ ਕੰਮ ਵੇਖਦੇ ਆ ਤਾਂ ਉਹ ਖੁਸ਼ ਹੁੰਦੇ ਮੰਮਾ ਤੁਸੀਂ ਆ ਗਏ ਹਨਾ ਤੇ ਮੈਂ ਹੁਣ ਇੱਥੇ ਵੀ ਆਈ ਆ ਤਾਂ ਉਹ ਕਹਿੰਦੇ ਮੰਮਾ ਜਾਓ ਤੁਸੀਂ ਅਸੀਂ ਪਾਪਾ ਨੂੰ ਤੰਗ ਨਹੀਂ ਕਰਾਂਗੇ ਉਹ ਮੈਨੂੰ ਸਪੋਰਟ ਕਰਦੇ ਨੇ ਉਹਨਾਂ ਨੂੰ ਚੰਗਾ ਲੱਗਦਾ ਪੁੱਛਦੇ ਅੱਜ ਤੁਸੀਂ ਡਬਿੰਗ ਤੇ ਚੱਲੇ ਹੋ ਕਿ ਸ਼ੂਟਿੰਗ ਤੇ ਚੱਲੇ ਹੋ ਅੱਛਾ ਸਿਆਣੇ ਨੇ ਜਿੱਦ ਸੁਣਦੇ ਹੋਣਗੇ ਹਨਾ ਬਿਲਕੁਲ ਬਿਲਕੁਲ ਰਾਈਟ ਨਹੀਂ ਬਹੁਤ ਅੱਛੀ ਗੱਲ ਹੈ ਸੋ ਜਦੋਂ ਵੀ ਤੁਸੀਂ ਵਾਕਈ ਉਹੀ ਗੱਲ ਹੈ ਬਈ ਉਹਨਾਂ ਦੀ ਦੇਖਣ ਦਾ ਆਪਣਾ ਨਜ਼ਰੀਆ ਹੈ ਨਾ ਆਪਣੀ ਮਾਂ ਨੂੰ ਕੋਈ ਦੁਖੀ ਨਹੀਂ ਦੇਖਣਾ ਚਾਹੁੰਦਾ ਪਰ ਉਦਾਂ ਹੀ ਅਸੀਂ ਫਿਲਮ ਦੇ ਵਿੱਚ ਵੀ ਵੇਖਦੇ ਹਾਂ ਭਾਵੇਂ ਡਾਕੂਆਂ ਦੇ ਮੁੰਡੇ ਦੇ ਵਿੱਚ ਦੇਵ ਦੀ ਗੱਲ ਹੋਵੇ ਜਾਂ ਇੱਥੇ ਨਿੰਜੇ ਦੀ ਗੱਲ ਹੋਵੇ ਪੁੱਤ ਕਿੰਨਾ ਵੀ ਗਲਤ ਰਾਹ ਤੇ ਤੁਰ ਜਾਵੇ ਪਰ ਮਾਂ ਨੂੰ ਦੁਖੀ ਦੇਖ ਕੇ ਉਹਨੂੰ ਕਿਤੇ ਨਾ ਕਿਤੇ ਉਹਦੇ ਵੀ ਪੰਬਲ ਮੱਚਦੇ ਨੇ ਹੈ ਨਾ ਸੋ ਇਸ ਫਿਲਮ ਦੇ ਵਿੱਚ ਜਾਣਨਾ ਚਾਹਾਂਗੀ ਕਿ ਬਾਕੀ ਕਿਰਦਾਰਾਂ ਨਾਲੋਂ ਕਿਰਦਾਰ ਤਾਂ ਮਾਂ ਦਾ ਹੀ ਆ ਬਟ ਕਿਹੜਾ ਇੱਕ ਅਹਿਸਾਸ ਆ ਜੋ ਇਸ ਫਿਲਮ ਦੇ ਵਿੱਚ ਤੁਹਾਨੂੰ ਆਪਣੇ ਕਿਰਦਾਰ ਜ਼ਰੀਏ ਹੋਇਆ ਹੋਵੇ ਜਿਵੇਂ ਕਿ ਪਤਾ ਹੀ ਹੈ ਨਾ ਸਾਰਿਆਂ ਨੂੰ ਮਿੰਟੂ ਗੁਰਸਰੀਆ ਜੀ ਤੇ ਨਾਲ ਹੋਰ ਉਸੇ ਸਫ਼ਰ 'ਚ ਲੰਘ ਚੁੱਕੇ ਦੋ ਚਾਰ ਹੋਰ ਮੁੰਡਿਆਂ ਦੀ ਸਟੋਰੀ ਇਹ ਪੰਜ ਬੰਦਿਆਂ ਦੀ ਰੀਅਲ ਸਟੋਰੀ ਹੈ ਜਿਹੜੇ ਕਿ ਕਮਬੈਕ ਕਰਦੇ ਨੇ ਜਦੋਂ ਕੋਈ ਬੱਚਾ ਕਿਸੇ ਵੀ ਮਾਂ ਦਾ ਇਹੋ ਜਿਹੇ ਰਾਹ 'ਤੇ ਚੱਲ ਪੈਂਦਾ ਭਾਵੇਂ ਉਹ ਜਾਣੇ ਅਣਜਾਣੇ ਜਾਂ ਉਹਨਾਂ ਨੂੰ ਦੋਸਤਾਂ ਵੱਲੋਂ ਪਾ ਦਿੱਤਾ ਜਾਂਦਾ ਹੈ ਨਾ ਗਲਤੀ ਨਾਲ ਪੈ ਜਾਂਦਾ ਕਈ ਵਾਰੀ ਉਹਨੂੰ ਲੱਗਦਾ ਸ਼ੌਕੀਆ ਸ਼ੌਕੀਆ ਵੀ ਨਹੀਂ ਮੈਂ ਤਾਂ ਮੁੜਿਆ ਮਾਂ ਕੋਈ ਗੱਲ ਨਹੀਂ ਕਰਦਾ ਕਰਦਾ ਉਹ ਇੰਨੀ ਕੁ ਦੂਰ ਲੰਘ ਜਾਂਦਾ ਕਿ ਉਹਦੇ ਲਈ ਕਮਬੈਕ ਕਰਨਾ ਮੁਸ਼ਕਿਲ ਹੋ ਜਾਂਦਾ ਹੈ ਨੈਚੁਰਲੀ ਮਾਵਾਂ ਜਿਹੜੀਆਂ ਹੁੰਦੀਆਂ ਔਰਤ ਹੈ ਜਿਹੜੀ ਉਹ ਨਾ ਪਤਾ ਨਹੀਂ ਰੱਬ ਨੇ ਬਣਾਈ ਹੀ ਇੱਦਾਂ ਹੈ ਕਿ ਉਹ ਸੈਕਰੀਫਾਈਸਿਸ ਕਰਕੇ ਨਾ ਬੜੀ ਖੁਸ਼ ਹੁੰਦੀ ਹੈ ਜੀ ਮਾਂ ਪਿਓ ਦੇ ਘਰ ਹੈ ਨਾ ਉਹਨੂੰ ਇਹ ਕਹਿ ਕਹਿ ਕੇ ਪਾਇਆ ਜਾਂਦਾ ਵੀ ਚੱਲ ਤੂੰ ਆਪਣੇ ਘਰ ਜਾ ਕੇ ਕਰ ਲਈ ਉਹ ਮੈਂ ਅਟੈਨਸ਼ਨ ਬੁਰੀ ਨਹੀਂ ਹੁੰਦੀ ਮਾਂ ਪਿਓ ਦੀ ਪਰ ਇੱਕ ਉਹਨਾਂ ਦਾ ਵੀ ਸੁਭਾਅ ਬਣ ਗਿਆ ਤੂੰ ਰਹਿਣ ਦੇ ਆਪਣੇ ਘਰ ਜਾ ਕੇ ਕਰੀ ਨਾ ਉਹਨੂੰ ਕਿਤੇ ਇਹ ਲੱਗਦਾ ਹੀ ਨਹੀਂ ਵੀ ਅੱਛਾ ਇਹ ਮੇਰਾ ਘਰ ਨਹੀਂ ਹੈ ਦਿਮਾਗ 'ਚ ਜਾਣੇ ਅਣਜਾਣੇ ਉਹੀ ਪਾ ਦਿੱਤਾ ਜਾਂਦਾ ਸਹੁਰੇ ਘਰ ਜਾਂਦੀ ਹੈ ਤੇ ਸੱਸ ਕਹਿੰਦੀ ਹੈ ਤੂੰ ਆਪਣੇ ਘਰ ਕਰਦੀ ਹੋਏਗੀ ਇੱਥੇ ਨਹੀਂ ਚੱਲਣਾ ਹੈ ਹਾਂਜੀ ਉਹ ਚਾਹੇ ਜਿੰਨੀ ਮਰਜ਼ੀ ਚੰਗੀ ਹੋਵੇ ਕਿਤੇ ਨਾ ਕਿਤੇ ਇਹ ਅਹਿਸਾਸ ਜ਼ਰੂਰ ਤੁਹਾਨੂੰ ਕਰਵਾ ਦਿੰਦੇ ਹਾਂ ਨਹੀਂ ਪੁੱਤ ਚਾਹੇ ਉਹ ਪਿਆਰ ਨਾਲ ਨਹੀਂ ਪੁੱਤ ਤੁਹਾਡੇ ਹੁੰਦਾ ਹੋਣਾ ਇੱਥੇ ਨਹੀਂ ਹੁੰਦਾ ਹੈ ਨਾ ਤੇ ਉੱਥੇ ਵੀ ਲੱਗਦਾ ਅੱਛਾ ਵੀ ਇਹ ਵੀ ਮੇਰਾ ਘਰ ਨਹੀਂ
फिर वो पहला भैन भरावां लई मां प्यो लई सैक्रीफाइसिस करदी, फिर पति लई करदी, फिर बच्चियां लई करदी है ना। बच्चा उस अपने आप नूं तां भुल्ली होई होई हुंदी है, सारे सफर चों किते वी अपने आप दे कोल नहीं हुंदी है ना। ते जदों बच्चा वी तुहाडा इहो जिही राह ते तुर पैंदा तां इक मां लई की रहि जांदा दुनिया च है ना, तां उहनूं इह लगदा वी मेरे पुत नूं ना कुछ होवे या मेरी धी नूं ना कुछ होवे, मैं मर जा, मेरी जान दे के वी जे मेरा बच्चा बचदा है या मेरा घर बचदा है तां होना चाहीदा। अजिही ही मां दी इह स्टोरी है ना, जिहदा पुत कुराहे पै गया ते तुसीं ओह मावां दे की हाल हुंदे होणे आ। सो मावां दा मरण हो जांदा है, हां जी, मरिया वी बंदा छुट जांदा, पर इहदे च मावां इहो जिहे बच्चां दे मां प्यो ना जीवण च ना मरण च। सो बट इह स्टोरी जिहड़ी है इह तुहानूं प्रेरदी भी है कि तुसी किते भी अगर गलतान हो गए हो, जे तुहाडे अंदर वापस मुड़न की इच्छा है ना, तो पूरी कायनात तुहानूं हैल्प करदी है ना, ते तुहाडे विच ओह इच्छा होनी चाहीदी है कि मैं मुड़ तो जिंदगी वल मुड़ना है, ते जिंदगी हमेशा जिहड़ी है ओह जिंदाबाद हुंदी है, जिंदाबाद हुंदी है। अच्छा, असीं जिद्दां अक्सर गल करदे आं वी फिल्मां या उसका जिहड़ा आधार हुंदा है ओह साडे ही समाज का आईना हुंदा है, बिल्कुल बिल्कुल। कदी तुहाडी मुलाकात होई है किसी इहो जिही मां दे नाल या किसी इहो जिहे इंसान दे नाल जिहड़ा इहो जिही राह ते पै के मौत नूं हथ ला के जिन्ने वापसी कीती होवे, या इह चीज़ां सिर्फ किताबां दे विच ही पढ़ियां ते फिल्मां दे विच ही वेखियां गईयां? नहीं, वापसी ਹੋਈ ਹੋਵੇ ਮੈਂ ਨਹੀਂ ਕੋਈ ਇਹੋ ਜਿਹੇ ਦੇਖੇ। ਮਿੰਟੂ ਗੁਰਸਰੀਆ ਜੀ ਮਲੋਟ ਤੋਂ ਹੀ ਹੈ ਹਨਾ, ਮਲੋਟ ਵਾਲਿਆਂ ਦੀ ਹੈ ਇਹ ਫਿਲਮ ਵੈਸੇ ਵੇਖਿਆ ਜਾਵੇ ਤਾਂ। ਮੇਰੇ ਸਾਰੇ ਨੇ ਮੈਨੂੰ ਸੌਰੀ, ਮੈਂ ਤੁਹਾਡੇ ਚੈਨਲ ਦੱਸ ਰਹੀ ਹਾਂ ਕਿ ਜਦੋਂ ਮੈਂ ਮਲੋਟ ਗਈ ਸਾਡੇ ਇੱਧਰ ਦਾ ਕਲਚਰ ਇੱਦਾਂ ਦਾ ਨਹੀਂ ਸੀ, ਮੈਂ ਨਹੀਂ ਸੁਣਿਆ ਸੀ ਕਦੇ। ਮੈਂ ਸਰਹੰਦ ਨੂੰ ਬਿਲੋਂਗ ਕਰਦੀ ਹਾਂ, ਅੱਛਾ ਜੀ, ਫਤਿਹਗੜ੍ਹ ਪੜ੍ਹੀ ਹਾਂ ਮੈਂ। ਇੱਦਾਂ ਦੇ ਨਸ਼ਿਆਂ ਬਾਰੇ ਨਾ ਬਾਹਲਾ ਮੈਨੂੰ ਨਹੀਂ ਸੀ ਪਤਾ, ਮੈਨੂੰ ਇਹ ਪਤਾ ਸੀ ਵੀ ਲੋਕੀ ਡਰਿੰਕ ਕਰਦੇ ਆ ਜਾਂ ਸਮੋਕ ਕਰਦੇ ਆ, ਬਸ ਇੱਥੇ ਕੁ ਤੱਕ ਹੀ ਪਤਾ ਸੀਗਾ, ਕਿਉਂਕਿ ਘਰ ਦਾ ਤਾਂ ਬਿਲਕੁਲ ਹੀ ਮਾਹੌਲ ਨਹੀਂ ਸੀ ਇਹੋ ਜਿਹਾ ਸਾਡੇ ਦਾ। ਜਦੋਂ ਮੈਂ ਉੱਥੇ ਗਈ ਹਾਂ ਤਾਂ ਉੱਥੇ ਜਾ ਕੇ ਮੈਨੂੰ ਕੁਛ ਸ਼ਬਦ ਇੰਟਰੋਡਿਊਸ ਹੋਏ ਵੀ ਉਹ ਬਲੈਕੀਆਂ ਦੀ ਗਲੀ ਹੈ, ਤੇ ਮੈਂ ਕਹਿਣਾ ਵੀ ਬਲੈਕੀਆਂ ਦੀ ਗਲੀ ਕੀ ਹੁੰਦੀ ਹੈ ਜੀ। ਫਿਰ ਮੈਨੂੰ ਪਤਾ ਲੱਗਿਆ ਵੀ ਬਲੈਕੀਏ ਕਿਹਨਾਂ ਨੂੰ ਕਹਿੰਦੇ ਨੇ, ਕੌਣ ਡਰੱਗਸ ਜਿਹੜੇ ਏਦਾਂ ਕਰਦੇ ਆ, ਤੇ ਅਫੀਮ ਨਾਂ ਦੀ ਵੀ ਕੋਈ ਚੀਜ਼ ਹੁੰਦੀ ਜਿਹਨਾਂ ਦਾ ਨਸ਼ਾ ਹੁੰਦਾ ਜੀ ਜੀ, ਹੈ ਨਾ। ਤੇ ਮਤਲਬ ਉਹ ਉੱਧਰ ਬੈਲਟ ਜਾ ਕੇ ਮੈਨੂੰ ਇੰਟਰਡਿਊਸ ਹੋਇਆ, ਤੇ ਫਿਰ ਪਤਾ ਲੱਗ ਜਦੋਂ ਇਹ ਮੈਂ ਫਿਲਮ ਕੀਤੀ ਤੇ ਉਸ ਬੈਲਟ ਦੀ ਸਟੋਰੀ ਹੈ ਕਿ ਉੱਥੇ ਬੱਚੇ ਕਿਵੇਂ ਇਸ ਛੋਟੇ ਛੋਟੇ ਨਸ਼ਿਆਂ ਤੋਂ ਵੱਡੇ ਨਸ਼ਿਆਂ ਵੱਲ ਜਿਹੜੇ ਕਿ ਅਨਬਲੀਵੇਬਲ ਨੇ ਉਹਨਾਂ ਵੱਲ ਚਲੇ ਜਾਂਦੇ ਆ, ਕਿਵੇਂ ਮੌਤ ਨੂੰ ਗਲੇ ਲਗਾ ਰਹੇ ਨੇ, ਹੈ ਨਾ, ਮੁੜ ਰਹੇ। ਮੈਂ ਮੇਰੇ ਖੁਦ ਦੇ ਮਤਲਬ ਮਾਮਾ ਜੀ ਦਾ ਪੋਤਾ ਜਦੋਂ ਮੈਨੂੰ ਪਤਾ ਚੱਲਿਆ ਉਹਦੀ ਡੈਥ 'ਤੇ ਪਤਾ ਚੱਲਿਆ ਕਿ ਉਹ ਇੱਦਾਂ ਡਰੱਗਸ ਲੈਣ ਲੱਗ ਗਿਆ ਸੀ, ਅਤੇ ਉਹਨੂੰ ਜਦੋਂ ਐਡਿਕਸ਼ਨ ਸੈਂਟਰ 'ਚ ਭੇਜਿਆ ਵੀ ਇਹ ਸੁਧਰ ਜਾਵੇ, ਅਤੇ ਉੱਥੋਂ ਐਡਿਕਸ਼ਨ ਸੈਂਟਰ 'ਚ ਪਤਾ ਨਹੀਂ ਕੀ ਹੋਇਆ ਚੰਗਾ ਭਲਾ ਗਿਆ, ਅਤੇ ਉਹ ਸੈਕਿੰਡ ਡੇ ਉਹਦੀ ਡੈਥ ਹੋ ਗਈ ਬੱਚੇ ਦੀ। ਅਤੇ ਮੈਨੂੰ ਬਹੁਤ ਅਫਸੋਸ ਹੋਇਆ, ਮਤਲਬ ਮੈਨੂੰ ਲੱਗਿਆ ਵੀ ਘਰ ਹੀ ਰੁੜ ਗਿਆ ਉਹਨਾਂ ਦਾ, ਹੈ ਨਾ, ਇੱਕੋ ਹੀ ਬੱਚਾ ਸੀ। ਮਤਲਬ ਬਹੁਤ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ, ਦੀਵਾ ਗੁੱਲ ਹੋਣ ਵਰਗੀ ਗੱਲ ਹੈ। ਅਤੇ ਮੈਨੂੰ ਮੇਰਾ ਮੈਨੂੰ ਕਾਲਜ ਹੀ ਪਟ ਗਿਆ, ਮੈਨੂੰ ਲੱਗਿਆ ਹਾਏ ਜੀ ਮੈਨੂੰ ਪਹਿਲਾਂ ਹੁੰਦਾ ਪਤਾ ਹੁੰਦਾ ਸ਼ਾਇਦ ਮੈਂ ਉਹਨੂੰ ਕੁਛ ਮੋਟੀਵੇਟ ਕਰ ਪਾਉਂਦੀ, ਮੈਂ ਉਹਨੂੰ ਬਚਾ ਪਾਉਂਦੀ, ਹੈ ਨਾ। ਜਦਕਿ ਮੈਂ ਮੇਰੇ ਜਿੱਥੇ ਮੈਂ ਰਹਿੰਦੀ ਹਾਂ ਯੂਨੀਵਰਸਿਟੀ ਦੇ ਨੇੜੇ ਪਟਿਆਲੇ ਅਰਬਨ ਸਟੇਟ, ਉੱਥੇ ਨਾਲ ਹੀ ਇੱਕ ਪਿੰਡ ਹੈ ਪਿੱਛੇ ਜਿੱਥੇ ਡਰੱਗ ਐਡਿਕਸ਼ਨ ਸੈਂਟਰ ਹੈ ਜੀ, ਹਾਂ, ਉੱਥੇ ਲੋਕ ਉਹਨਾਂ ਦੀ ਯੋਗਾ ਕਰਾਇਆ ਜਾਂਦਾ, ਅਤੇ ਮੇਰਾ ਜਦੋਂ ਦਿਲ ਕਰਦਾ ਮੈਂ ਉੱਥੇ ਚਲੀ ਜਾਂਦੀ ਹਾਂ। ਅੱਛਾ, ਮੈਂ ਉਹਨਾਂ ਨੂੰ ਮਿਲਦੀ ਹਾਂ, ਮੈਂ ਉਹਨਾਂ ਨੂੰ ਪੁੱਛਦੀ ਹਾਂ ਵੀ ਤੁਸੀਂ ਕਿਵੇਂ ਇਸ ਰਾਹ 'ਚ ਆਏ, ਜਿਹੜੇ ਮੈਂ ਪੁੱਛਦੇ ਤੁਸੀਂ ਨਿਕਲਣਾ ਚਾਹੁੰਦੇ ਹਾਂ, ਅਤੇ ਮੈਂ ਉਹਨਾਂ ਨਾਲ ਗੱਲਾਂ ਕਰਦੀ ਹਾਂ, ਮੈਂ ਉਹਨਾਂ ਨੂੰ ਉਦਾਹਰਨਾਂ ਦਿੰਦੀ ਹਾਂ ਫਿਲਮਾਂ ਦੀਆਂ, ਮਿੰਟੂ ਜੀ ਦੀਆਂ ਉਦਾਹਰਨਾਂ ਦਿੰਦੀ ਹਾਂ ਕਿ ਇੱਦਾਂ ਤੁਸੀਂ ਚਾਹੋ ਤਾਂ ਇੱਦਾਂ ਕਰ ਸਕਦੇ ਹੋ, ਜੇ ਤੁਹਾਨੂੰ ਤੋੜ ਲੱਗਦੀ ਹੈ ਤਾਂ ਤੁਸੀਂ ਉਦੋਂ ਡੂੰਘੇ ਸਾਹ ਲੈਣੇ ਸ਼ੁਰੂ ਕਰਿਆ ਕਰੋ, ਆਪਣੇ ਆਪ ਨੂੰ ਕਿਤੇ ਹੋ ਜਦੋਂ ਤੋੜ ਲੱਗਦੀ ਹੈ ਇਨਵੋਲਵ ਕਰ ਲਿਆ ਕਰੋ ਆਪਣੇ ਆਪ ਨੂੰ, ਹੈ ਨਾ, ਵੀ ਇੱਕ ਇਹ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਫੇਜ਼ ਹੈ, ਜਦੋਂ ਜੇ ਤੁਸੀਂ ਉਦੋਂ ਉਹਨੂੰ ਕਵਰ ਅਪ ਕਰ ਲਿਆ ਨਾ ਤਾਂ ਤੁਸੀਂ ਨਿਕਲ ਸਕਦੇ ਹੋ ਇਹਦੇ ਚੋਂ। ਪਤਾ ਨਹੀਂ ਉਹਨਾਂ ਦੇ ਕਿੱਥੇ ਕੁ ਤੱਕ ਬੰਦੇ, ਪਰ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਜੇ ਇੱਕ ਵੀ ਬੰਦੇ ਨੂੰ ਉਹਦੇ ਦਿਮਾਗ 'ਚ ਕੋਈ ਗੱਲ ਪਾ ਸਕਾਂ ਤੇ ਕੋਸ਼ਿਸ਼। ਬਿਲਕੁਲ, ਇਸ ਚੀਜ਼ ਨੂੰ ਮੈਂ ਥੋੜ੍ਹਾ ਜਿਹਾ ਹੋਰ ਆਪਣੇ ਨਾਲ ਆਈ ਮੀਨ ਅਸ ਤੁਹਾਡੇ ਨਾਲ ਮੇਰੇ ਨਾਲ ਜਾਂ ਆਪਣੇ ਪਰਿਵਾਰ ਵਾਲਿਆਂ ਨਾਲ ਜੇ ਰਿਲੇਟ ਕਰਕੇ ਪੁੱਛਣਾ ਚਾਹਵਾਂ ਤਾਂ ਬਈ ਤੁਹਾਡੇ ਅੰਦਰ ਵੀ ਕਿਤੇ ਨਾ ਕਿਤੇ ਆ ਸਮਾਜ ਦੀ ਇਹਨਾਂ ਚੀਜ਼ਾਂ ਨੂੰ ਦੇਖ ਕੇ ਡਰ ਬੈਠਣ ਲੱਗ ਗਿਆ ਵੀ ਨਹੀਂ ਸਾਡੇ ਬੱਚਿਆਂ ਦਾ ਫਿਊਚਰ ਇੱਥੇ ਸਿਕਿਓਰ ਨਹੀਂ, ਕਿਉਂਕਿ ਮਾਵਾਂ ਤਾਂ ਵਿਚਾਰੀਆਂ ਬਹੁਤ ਯਕੀਨ ਕਰਕੇ ਭੇਜਦੀਆਂ ਨੇ ਕਾਲਜ ਭਾਵੇਂ ਸਕੂਲ, ਉਹਨਾਂ ਨੂੰ ਥੋੜ੍ਹੀ ਪਤਾ ਹੁੰਦਾ ਬੱਚੇ ਬਾਹਰ ਕੀ ਕਰ ਰਹੇ ਨੇ, ਅਤੇ ਕਿਤੇ ਨਾ ਕਿਤੇ ਇਸ ਚੀਜ਼ ਤੋਂ ਲੈ ਕੇ ਤੁਸੀਂ ਵੀ ਚਿੰਤਿਤ ਹੁੰਦੇ ਹੋ? ਨਹੀਂ, ਮੈਂ ਨਹੀਂ ਹੁੰਦੀ ਜੀ, ਕਿਉਂਕਿ ਮੈਂ ਕਿਉਂ ਨਹੀਂ ਹੁੰਦੀ, ਮਾਹੌਲ ਇੱਦਾਂ ਦਾ ਹੈ, ਹੋਣਾ ਚਾਹੀਦਾ ਹੈ ਚਿੰਤਿਤ ਕਿਤੇ ਨਾ ਕਿਤੇ, ਪਰ ਮੈਨੂੰ
ਇਹ ਲੱਗਦਾ ਰਾਜੇ ਕਿ ਜਿਹੜੇ ਤੁਸੀਂ ਆਪਣੇ ਬੱਚੇ ਨੂੰ ਸੰਸਕਾਰ ਦਿੰਦੇ ਹੋ ਨਾ ਉਹ ਤੁਹਾਡੇ ਬੱਚੇ ਨੂੰ ਬਹੁਤ ਬੋਲਡ ਕਰਦੇ ਨੇ। ਮੈਂ ਇੰਡਸਟਰੀ 'ਚ ਮੈਰਿਜ ਤੋਂ ਬਾਅਦ ਆਈ ਹਾਂ ਪਰ ਮੇਰੇ ਮਾਂ ਪਿਓ ਦੇ ਜਿਹੜੇ ਸੰਸਕਾਰ ਸੀ ਉਹ ਇੰਨੇ ਕੁ ਵੱਡੇ ਸੀ ਕਿ ਇੰਡਸਟਰੀ 'ਚ ਵੀ ਦੇਖੋ ਅੱਜ ਕੱਲ੍ਹ ਕੁੜੀਆਂ ਕਾਲਜਿਸ 'ਚ ਜਾਂਦੀਆਂ ਯੂਨੀਵਰਸਿਟੀ ਜਾਂਦੀਆਂ ਬਹੁਤ ਕੁਛ ਉੱਥੇ ਵੀ ਹੁੰਦਾ ਜੀ ਹੈ ਨਾ ਪਰ ਸਾਨੂੰ ਇਹ ਕਦੇ ਵੀ ਚੀਜ਼ਾਂ ਨੇ ਅਟਰੈਕਟ ਨਹੀਂ ਕੀਤਾ ਕਿਉਂਕਿ ਸਾਨੂੰ ਹਮੇਸ਼ਾ ਲੱਗਦਾ ਸੀ ਕਿ ਮੇਰੇ ਫਾਦਰ ਦੀਆਂ ਅੱਖਾਂ ਮੇਰੇ ਨਾਲ ਨਾਲ ਤੁਰ ਰਹੀਆਂ ਨੇ ਮੇਰੀ ਮਾਂ ਮੈਨੂੰ ਦੇਖ ਰਹੀ ਹੈ ਅਤੇ ਮੈਂ ਕੋਈ ਇਹੋ ਜਿਹਾ ਕੰਮ ਨਾ ਕਰਾਂ। ਜਦੋਂ ਮੈਂ ਆਪਣੇ ਲਾਅ 'ਚ ਚਲੀ ਗਈ ਮੇਰੇ ਹਸਬੈਂਡ ਨੇ ਮੈਨੂੰ ਆਫਟਰ ਮੈਰਿਜ ਐਮ ਏ ਥੀਏਟਰ ਕਰਨ ਦਿੱਤਾ। ਮੇਰਾ ਇਹ ਸਫ਼ਰ ਮੈਰਿਜ ਤੋਂ ਬਾਅਦ ਸ਼ੁਰੂ ਹੋਇਆ ਇੰਡਸਟਰੀ ਦਾ। ਮੈਂ ਸਵੇਰੇ 3 ਵਜੇ ਮਲੋਟ ਤੋਂ ਨਿਕਲਦੀ ਸੀ ਰਾਤ ਨੂੰ 2-2 ਵਜੇ ਰੇਡੀਓ ਸਟੇਸ਼ਨ ਤੋਂ ਰਿਕਾਰਡਿੰਗ ਕਰਕੇ ਜਾਂ ਦੂਰਦਰਸ਼ਨ ਤੋਂ ਰਿਕਾਰਡਿੰਗ ਕਰਕੇ ਆਉਂਦੀ ਸੀ। ਕਈ ਵਾਰੀ ਰਸਤੇ 'ਚ BRTC ਦੀ ਬੱਸ ਨੇ ਖਰਾਬ ਹੋ ਜਾਣਾ ਉੱਥੇ ਹੀ ਖੜੀ ਕਰ ਦਿੰਦੇ ਸੀ ਭਾਈ ਬੱਸ ਅੱਗੇ ਨਹੀਂ ਜਾਣੀ ਅਤੇ ਮੋਗੇ ਕਿਸੇ ਨੇ ਆਪਣੀ ਭੈਣ ਕੋਲ ਚਲੇ ਜਾਣਾ ਕਿਸੇ ਨੇ ਮੇਰਾ ਤਾਂ ਕੋਈ ਨਹੀਂ ਸੀ ਹੁੰਦਾ ਮੈਂ ਕਿੱਥੇ ਜਾਵਾਂ। 2 ਵਜੇ ਉਦੋਂ ਮੋਬਾਈਲ ਨਹੀਂ ਸੀ ਹੁੰਦੇ ਤੁਸੀਂ ਕਿਸੇ ਨੂੰ ਹੈਲਪ ਲਈ ਬੁਲਾ ਲਓ ਜੀ ਕਿਸੇ ਨੇ ਕਹਿਣਾ ਮੇਰੀ ਭੈਣ ਇੱਥੇ ਮੈਡਮ ਤੁਸੀਂ ਸਾਡੇ ਕੋਲ ਰਹਿ ਸਕਦੇ ਹੋ। ਮੈਂ ਕਹਿੰਦੀ ਸੀ ਨਹੀਂ ਵੀਰ ਜੀ ਤੁਸੀਂ ਮੇਰੇ ਨਾਲ ਚੱਲੋ ਆਪਾਂ ਟੈਕਸੀ ਹਾਇਰ ਕਰਦੇ ਹਾਂ ਮੈਂ ਪੇ ਕਰ ਦੂੰਗੀ ਮੈਨੂੰ ਘਰ ਤੱਕ ਪਹੁੰਚਾਓ। ਜਾਂ ਮੈਂ ਉਹਨਾਂ ਨਾਲ ਟਰੱਕਾਂ 'ਤੇ ਵੀ ਚੜ੍ਹ ਕੇ ਆਈ ਹਾਂ। ਅੱਛਾ ਕਦੇ ਸਾਨੂੰ ਬੱਸ ਨਾ ਮਿਲਣੀ ਅਸੀਂ ਕਿਸੇ ਟਰੱਕ ਨੂੰ ਹੱਥ ਦੇਣਾ ਹੈ ਨਾ ਜਿਹੜੇ ਜੈਂਟਸ ਨੂੰ ਮੈਂ ਕਨਵਿੰਸ ਕਰਨਾ ਵੀ ਵੀਰ ਜੀ ਤੁਸੀਂ ਮੇਰੇ ਤੋਂ ਵੀ ਅੱਗੇ ਜਾਣਾ ਤੁਸੀਂ ਵੀ ਘਰ ਪਹੁੰਚੋਗੇ ਮੈਂ ਵੀ ਘਰ ਪਹੁੰਚੂਗੀ ਆਪਾਂ ਟਰੱਕ 'ਤੇ ਚੜ੍ਹ ਕੇ ਚੱਲਦੇ ਹਾਂ। ਟਰੱਕ 'ਤੇ ਅਸੀਂ ਟਰੱਕ ਵਾਲੇ ਦੇ ਨਾਲ ਬੈਠ ਬੈਠ ਕੇ ਆਏ ਹਾਂ ਹੈ ਨਾ ਪਰ ਮੈਂ ਲਾਈਫ 'ਚ ਕਿਤੇ ਤਿੜਕੀ ਨਹੀਂ। ਮੈਂ ਅੱਧੀ ਅੱਧੀ ਰਾਤ ਨੂੰ 2-2 ਵਜੇ ਵੀ ਆਈ ਹਾਂ ਘਰ ਇਕੱਲੀ ਤੁਰ ਕੇ ਘਰ ਤੱਕ ਵੀ ਗਈ ਹਾਂ ਕੋਈ ਰਿਕਸ਼ਾ ਨਹੀਂ ਸੀ ਹੁੰਦਾ ਜੀ ਹਸਬੈਂਡ ਨੂੰ ਇਸ ਕਰਕੇ ਨਹੀਂ ਸੀ ਬੁਲਾਉਂਦੀ ਕਿਉਂਕਿ ਮੋਬਾਈਲ ਨਹੀਂ ਸੀ ਉਸ ਟਾਈਮ ਅਤੇ ਇਹ ਹੁੰਦਾ ਸੀ ਉਹਨਾਂ ਨੇ ਸਵੇਰੇ ਡਿਊਟੀ 'ਤੇ ਜਾਣਾ ਅਤੇ ਮੈਂ ਪੋਲੇ ਪੈਰੀਂ ਤੁਰਦੀ ਜਾਣਾ। ਮਤਲਬ ਮੈਂ ਆਪਣੇ ਆਪ ਨੂੰ ਹਮੇਸ਼ਾ ਇਹ ਰੱਖਿਆ ਕਿ ਇਸ ਬੰਦੇ ਨੇ ਮੈਨੂੰ ਬੜੇ ਯਕੀਨ ਨਾਲ ਭੇਜਿਆ ਬਾਹਰ ਅਤੇ ਮੈਂ ਕਦੇ ਇਹਦਾ ਯਕੀਨ ਤੋੜਾਂ ਨਾ ਜੀ। ਇਹ ਤਾਂ ਹੋ ਗਈ ਨਾ ਤੁਹਾਡੇ ਪੱਖ ਦੀ ਗੱਲ ਜਦੋਂ ਤੁਸੀਂ ਕਿਹਾ ਵੀ ਅਸੀਂ ਹਮੇਸ਼ਾ ਸੋਚਦੇ ਸੀ ਵੀ ਪਿਓ ਦੀਆਂ ਅੱਖਾਂ ਨਾਲ ਹੀ ਨੇ। ਮੈਨੂੰ ਇਹ ਲੱਗਦਾ ਜਦੋਂ ਤੁਸੀਂ ਸਿੱਧ ਮਤਲਬ ਸਹੀ ਰਸਤੇ ਸੱਚੇ ਹੋ ਕੇ ਤੁਰਦੇ ਹੋ ਤਾਂ ਵਾਹਿਗੁਰੂ ਦੀ ਹੱਥ ਵੀ ਅਤੇ ਮੈਂ ਉਹੀ ਗੱਲ ਰਿਲੇਟ ਕਰਨਾ ਚਾਹੁੰਗੀ ਕਿ ਮੈਂ ਆਪਣੇ ਬੱਚਿਆਂ ਨੂੰ ਵੀ ਅੱਜ ਇਹੋ ਜਿਹੇ ਸੰਸਕਾਰ ਦੇਵਾਂਗੀ ਜੀ। ਮੈਂ ਉਹਨਾਂ ਨੂੰ ਸਿਖਾਵਾਂਗੀ ਬੇਟਾ ਕੀ ਗਲਤ ਹੈ ਕੀ ਮਾੜਾ ਹੈ ਕੀ ਸਹੀ ਹੈ। ਅਤੇ ਮੈਨੂੰ ਨਹੀਂ ਲੱਗਦਾ ਕਿ ਅਗਰ ਤੁਸੀਂ ਮਾਂ ਪਿਓ ਉਹਨਾਂ ਨੇ ਅੱਛੀ ਸਿੱਖਿਆ ਬੱਚਿਆਂ ਨੂੰ ਦਿੱਤੀ ਹੈ ਤਾਂ ਬੱਚਾ ਗਲਤ ਰਾਹ 'ਤੇ ਜਾਣ ਲੱਗੇ 100 ਵਾਰੀ ਸੋਚੂਗਾ ਜੀ ਹੈ ਨਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਗਲਤ ਦੀ ਪਹਿਚਾਣ ਕਰਾਓ ਅਤੇ ਉਹਨਾਂ ਨੂੰ ਦੱਸੋ ਕਿ ਇਸ ਰਾਹੇ ਚੱਲੇਗਾ ਪੁੱਤ ਆਏ ਅਤੇ ਆ ਇਸ ਰਸਤੇ ਚੱਲੇਗਾ ਆਏ ਅਤੇ ਲੋਕ ਇੱਦਾਂ ਜਾਣੇ ਅਣਜਾਣੇ ਤੁਹਾਨੂੰ ਇਸ ਰਾਹ ਵੱਲ ਖਿੱਚਦੇ ਨੇ ਉਹਨਾਂ ਨੂੰ ਅਵੇਅਰ ਵੀ ਕਰੋ ਉਹਨਾਂ ਨੂੰ ਚਲਾਕ ਵੀ ਬਣਾਓ ਕਿ ਕਿਵੇਂ ਇਹੋ ਜਿਹੀ ਸਿਚੁਏਸ਼ਨ ਇਹ ਆਉਣਗੀਆਂ ਪਰ ਤੁਸੀਂ ਬਚਣਾ ਕਿਵੇਂ ਹੈ। ਹਾਂ ਮੈਨੂੰ ਇਹ ਲੱਗਦਾ ਕਿ ਇਹਦੇ ਲਈ ਨਾ ਤੁਹਾਡਾ ਫਰੈਂਡਲੀ ਰਿਲੇਸ਼ਨਸ਼ਿਪ ਹੋਣਾ ਬਹੁਤ ਜ਼ਰੂਰੀ ਹੈ ਕਿ ਜਿੱਦਾਂ ਆਪਾਂ ਇਹਨਾਂ ਦੀ ਗੱਲ ਕਰ ਲਈਏ ਕਿਰਦਾਰਾਂ ਦੀ ਮਾਵਾਂ ਨੇ ਤਾਂ ਇਹਨਾਂ ਨੇ ਵੀ ਵਿਚਾਰੀਆਂ ਤਾਂ ਬਹੁਤ ਹੀ ਭੋਲੀਆਂ ਵਿਖਾਈਆਂ ਨੇ ਬਹੁਤ ਭੋਲੀਆਂ ਵਿਖਾਈਆਂ ਮਾਵਾਂ ਬਟ ਉਹਨਾਂ ਦਾ ਰਿਸ਼ਤਾ ਹੀ ਇੰਨਾ ਡਿਵੈਲਪ ਨਹੀਂ ਹੋਇਆ ਕਿ ਘਰੇ ਆ ਕੇ ਦੱਸ ਸਕਣ ਵੀ ਅੱਜ ਅਸੀਂ ਆਹ ਚੀਜ਼ ਕਰਕੇ ਆਏ ਹਾਂ। ਬਿਲਕੁਲ ਪਿੰਡਾਂ 'ਚ ਕੀ ਹੈ ਮਾਵਾਂ ਹੁਣ ਮਾਵਾਂ ਥੋੜੀਆਂ ਅਵੇਅਰ ਹੋ ਗਈਆਂ ਉਦੋਂ ਕੀ ਸੀ ਮਾਵਾਂ ਕੰਮਾਂ 'ਚ ਲੱਗੀਆਂ ਰਹਿੰਦੀਆਂ ਸੀ ਰੋਟੀ ਪਾਣੀ ਖੇਤਾਂ ਦਾ ਵੀ ਦੇਖਣਾ ਇਹ ਵੀ ਕਰਨਾ ਉਹ ਜਿੱਦਾਂ ਤੁਸੀਂ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਬਲੈਕੀਆਂ ਦੀ ਗਲੀ ਕਿਹੜੀ ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰੇ ਵੀ ਬਾਹਰ ਇਹ ਚੀਜ਼ਾਂ ਵੀ ਨੇ। ਇਸ ਜਿਵੇਂ ਮਿੰਟੂ ਜੀ ਦੀ ਵੀ ਉਹ ਦੇਖਿਆ ਕਿ ਬੱਚੇ ਕਾਲਜ ਗਏ ਕਾਲਜ 'ਚ ਉੱਥੇ ਬੱਚੇ ਮਸਤੀਆਂ ਕਰਦੇ ਆ ਕੋਈ ਨਾ ਮਾੜਾ ਮੋਟਾ ਕਰ ਲੈ ਇੱਕ ਵਾਰੀ 2 ਵਾਰੀ ਕੁਛ ਨਹੀਂ ਹੁੰਦਾ ਇੱਕ ਵਾਰੀ ਨਾਲ ਹੈ ਨਾ ਅਤੇ ਇੱਦਾਂ ਤੁਹਾਨੂੰ ਲੱਗ ਤੁਹਾਨੂੰ ਵੀ ਲੱਗਦਾ ਵੀ ਕੋਈ ਨਾ ਮੈਂ ਤਾਂ ਪਹਿਲਾਂ ਤੁਸੀਂ ਕੌਨਫੀਡੈਂਟ ਹੁੰਦੇ ਲੈ ਮੈਂ ਇਹ ਕਿਹੜਾ ਮੈਨੂੰ ਚਿੰਬੜਨ ਲੱਗੀ ਆ ਗੱਲ ਇਹ ਤਾਂ ਮੈਨੂੰ ਕਿਹੜਾ ਲੱਤ ਲੱਗ ਜੂਗੀ ਇੱਕ ਵਾਰੀ ਐਂ ਕਰਨ ਨਾਲ ਪਰ ਕੁਛ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਤੁਹਾਨੂੰ ਫਿਰ ਆਦਤ ਤੁਹਾਨੂੰ ਚੰਗਾ ਲੱਗਣਾ ਸ਼ੁਰੂ ਹੋ ਜਾਂਦਾ ਤੁਸੀਂ ਆਦਤ ਜਾਂ ਤੁਸੀਂ ਆਪਣੇ ਦੋਸਤਾਂ ਦੇ ਮੂੰਹ ਨੂੰ ਹੀ ਕਰਨਾ ਸ਼ੁਰੂ ਕਰ ਦਿੰਦੇ। ਸੋ ਪਲੀਜ਼ ਜਿਹੜੇ ਵੀ ਜਿਨ੍ਹਾਂ ਦੇ ਵੀ ਰਾਹ 'ਚ ਇਹੋ ਜਿਹੇ ਰਸਤੇ ਖੁੱਲ੍ਹਦੇ ਨੇ ਉਹਨਾਂ ਨੂੰ ਹਮੇਸ਼ਾ ਇਹ ਸੋਚਣਾ ਚਾਹੀਦਾ ਕਿ ਮੈਂ ਐਗਜ਼ਾਮਪਲ ਬਣਾ ਮੈਂ ਆਪਣੇ ਦੋਸਤਾਂ ਨੂੰ ਵੀ ਖਿੱਚ ਕੇ ਇਹਨਾਂ ਤੋਂ ਬਾਹਰ ਲੈ ਕੇ ਆਵਾਂ ਨਾ ਕਿ ਉਹਨਾਂ ਦਾ ਹਿੱਸਾ ਬਣਾ ਹੈ ਨਾ। ਸੋ ਹਾਲਾਤ ਬਹੁਤ ਅੱਗੇ ਭੈੜੇ ਤੋਂ ਭੈੜੇ ਨੇ ਸਾਨੂੰ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਦੀ ਅਤੇ ਬੱਚਿਆਂ ਨੂੰ ਵੀ ਓਨਾ ਹੀ ਅਵੇਅਰ ਹੋਣ ਦੀ ਲੋੜ ਹੈ ਕਿ ਲਾਈਫ ਜਿਹੜੀ ਆ ਉਹ ਇੱਕੋ ਵਾਰੀ ਮਿਲਦੀ ਹੈ ਜ਼ਿੰਦਗੀ ਉਹਦਾ ਨਾਂ ਨਹੀਂ ਉੱਧਰ ਮੌਤ ਹੀ ਮੌਤ ਹੈ ਤੇ ਸੋ ਜ਼ਿੰਦਗੀ ਨੂੰ ਹਮੇਸ਼ਾ ਚੜ੍ਹਦੇ ਵੱਲ ਰੱਖਣਾ ਚਾਹੀਦਾ ਤਾਂ ਕਿ ਉਹ ਜ਼ਿੰਦਾਬਾਦ ਰਹੇ ਜ਼ਿੰਦਾਬਾਦ ਰਹੇ ਜੀ। ਬਹੁਤ ਸੋਹਣੀ ਗੱਲ ਤੁਸੀਂ ਕੀਤੀ ਔਰ ਇੱਕ ਅਹਿਮ ਸਵਾਲ ਵੀ ਵੈਸੇ ਤਾਂ ਤੁਸੀਂ ਬਹੁਤ ਵੱਡੇ ਵੱਡੇ ਕਲਾਕਾਰਾਂ ਨਾਲ ਕੰਮ ਕੀਤਾ ਤੇ ਵੱਡੇ ਵੱਡੇ ਕਲਾਕਾਰਾਂ ਨੇ ਤੁਹਾਡੇ ਨਾਲ ਕੰਮ ਕੀਤਾ ਸੋ ਦੋਨੋਂ ਚੀਜ਼ਾਂ ਕੰਪਲੀਮੈਂਟ ਕਰਦੀਆਂ ਨੇ ਬਟ ਇਸ ਫਿਲਮ ਦੀ ਜੇਕਰ ਖਾਸ ਗੱਲ ਕੀਤੀ ਜਾਵੇ ਤੇ ਨਿੰਜਾ ਨੇ ਅੰਮ੍ਰਿਤ ਅੰਬੀ ਨੇ ਇਹਨਾਂ ਸੁਖੀ ਨੇ ਤੇ ਬਹੁਤ ਅੱਛੇ ਅੱਛੇ ਕਲਾਕਾਰ ਸਾਡੀ ਇੰਡਸਟਰੀ ਦੇ ਨੇਗੇ ਸੋ ਇੱਕ ਮਾਂ ਦੀ ਗੱਲ ਕਰੀਏ ਤੇ ਇੱਕ ਕਲਾਕਾਰ ਮਾਂ ਦੀ ਗੱਲ ਕਰੀਏ ਹੈ ਨਾ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੇ ਨਾਲ ਰਹਿ ਕੇ ਤੁਸੀਂ ਮਾਂ ਵਜੋਂ ਜਾਂ ਕਲਾਕਾਰ ਵਜੋਂ ਮਹਿਸੂਸ ਕੀਤੀਆਂ ਹੋਣ ਜਿਹੜਾ ਉਹ ਇੱਕ ਰਿਸ਼ਤਾ ਬਣ ਜਾਂਦਾ ਹੈ। ਹਾਂਜੀ ਮੇਰੀ ਕੋਸ਼ਿਸ਼ ਹੁੰਦੀ ਰਹੇ ਮੈਂ ਜਿਹੜੇ ਵੀ ਸੈੱਟ ਤੇ ਜਾਵਾਂ ਹੈ ਨਾ ਬਹੁਤ ਪਿਆਰ ਨਾਲ ਉੱਥੇ ਕੰਮ ਕਰਾਂ ਇੱਕ ਫੈਮਿਲੀ
मैं कदे भी अपने आप इन्हों तो वखरा या सीनियर है मैं या मैनू एटीट्यूड आ गया हजे मैं कदे अपने आप च मतलब गर्दन च कीला नहीं गड्डिया मैनू होंगे भी सारे अपने बच्चे हैं वह प्यार मुहब्बत करते हैं तो कोशिश करी दी असं भी उन्होंने प्यार मुहब्बत वंडीए जी कि वंडिया ही वधदी है ना। बहुत चंगा लग्या जो इस सैट पर गए हाँ निंजा से मेरे नाल मेरा बेटे दे ना ते मैं पहला चन्ना मेरिया भी की थी जी, जी, जी। बहुत चंगा मुंडा बहुत बीबा मुंडा ते रिस्पेक्ट देने वाला बच्चा ये सारे बच्चे जेडे सुखदीप हो गया है ना मैंडी होगी सारे बच्चों ने मतलब वड्डा गरेवाल है याद गरेवाल सब बच्चों ने बहुत प्यार दिता ईवन के प्रेम बाई की सारी टीम बहुत अच्छी सी तो बड़ा मजा आया काम करके। सो बहुत कुछ इन्हों तो सीख लईदा जी है ना असं सीख किसी तो भी सकते हैं। सो बहुत चंगा लग्या बहुत ही मज़ेदार सफ़र रहा इस फिल्म का। बहुत अच्छी गल है। सो एक जिंदगी जिंदाबाद फिल्म तुहाडी है कमर्शियल फिल्म जिहदे बारे असीं अज गल कीती है ते एक साडे दोनों का वादा कि एक जिंदगी जिंदाबाद फिल्म जिहड़ी तुहाडी जिंदगी दी कहानी दी फिल्म है सो उहदे नाल उहदे लई भी हुण मैनूं लगदा असीं जल्दी मुलाकात करांगे अज दी मुलाकात लई दिल खोल के गल्लां करन लई या कह दईए भी जिंदगी जिंदाबाद तुसीं दिल दी बूहे बारियां खोल के जिहड़ियां दसियां सो बहुत मजा आया थैंक यू सो मच। बड़ी तमन्ना सी दिल दी भी तुहाडे नाल मिल के भी गल्लां बातां होण पर मेरे मम्मी कहिंदे हुंदे भी जदों वाहेगुरु ने सोचिआ ना उदों ही हुंदा है जदों लिखिआ ना बिलकुल उदों तुसीं जरूर मिलना ही मिलना है। सो तुहानूं ਤੁਹਾਡੀ ਕਲਾ ਨੂੰ ਸਲਾਮ ਹੈ ਬਹੁਤ ਸਤਿਕਾਰ ਹੈ ਤੇ ਸਾਡੇ ਦੋ ਜਿਹੜੇ ਫੋਲਰ ਨੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਹੈ ਥੈਂਕ ਯੂ ਆਉਣ ਵਾਲੇ ਸਮੇਂ ਦੇ ਲਈ ਤੁਹਾਨੂੰ ਪਰਮਾਤਮਾ ਬਹੁਤ ਚੜ੍ਹਦੀ ਕਲਾ 'ਚ ਰੱਖੇ ਥੈਂਕ ਯੂ ਬਹੁਤ ਦੁਆਵਾਂ ਮੈਮ ਥੈਂਕ ਯੂ ਸੋ ਮਚ ਥੈਂਕ ਯੂ ਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਸ਼ੁਕਰੀਆ ਤੁਸੀਂ ਬੜਾ ਸਬਰ ਬਣ ਕੇ ਸਾਨੂੰ ਵੇਖਦੇ ਹੋ ਸੁਣਦੇ ਹੋ ਫਿਰ ਸੋਹਣੇ ਸੋਹਣੇ ਤੁਸੀਂ ਮੈਸੇਜਸ ਵੀ ਦਿੰਦੇ ਹੋ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਸਾਡੇ ਨਾਲ ਸੋਹਣੀ ਕਲਾ ਦੇ ਨਾਲ ਤੇ ਸੋਹਣੇ ਕਲਾਕਾਰਾਂ ਦੇ ਨਾਲ ਬਣਾਏ ਰੱਖੋ ਤਾਂ ਹੀ ਸਾਡੇ ਸਿਨੇਮਾ ਦਾ ਮਿਆਰ ਹੋਰ ਉੱਚਾ ਆਏਗਾ। ਫਿਲਹਾਲ ਦੇ ਲਈ ਤੁਸੀਂ ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ ਸਾਨੂੰ ਦਿਓ ਇਜਾਜ਼ਤ ਸਟੇ ਪੋਜ਼ਿਟਿਵ ਕੀਪ ਸਮਾਈਲਿੰਗ ਸਤਿ ਸ਼੍ਰੀ ਅਕਾਲ।